वाहिगुरु जी का खालसा, वाहिगुरु जी की फतेह जी। अ वेरी वार्म वेलकम टू एंटायर संगत। हर हफ्ते अपा गुरु ग्रंथ साहिब जी की बाणी भट्टां दे सवैये की लड़ी बारे विचार कर रहे हैं। चौथे पातशाह श्री गुरु रामदास महाराज जी का प्रकाश पुरब आ रहा है, सो उस संबंध दे विच इन कंजंक्शन विद श्री गुरु रामदास जी गुरपुरब हुण असी विचार करांगे सवैये महले चौथे के। चौथे के तो बाद चार लिखा है, इसका अर्थ केवल इतना है, सो वी जस्ट नीड टू रीड चौथे। इसनू किवें पढ़ना है ये सानू लिख के दसिया है, तो सवैये महले चौथे के। सो चौथे पातशाह श्री गुरु रामदास साहब जी के संबंध दे विच सवैये हैं। इन गुरु ग्रंथ साहब जी देर आर टोटल 123 सवैये, टोटल 123 सवैये हैं, पर 123 दे विचों 60 सवैये सिर्फ और सिर्फ श्री गुरु रामदास जी के संबंध दे विच हैं। सो ऑलमोस्ट 50% टोटल 123 सवैये फ्रॉम भट्ट साहिबान। फ्रॉम 123 60 सवैया 60 सवैये सिर्फ और सिर्फ श्री गुरु रामदास जी के संबंध दे विच। तो वक्खो वक्रे भट्टा ने काफी उस्तत की है, लिखिया है। 11 दे विचों 7 भट्टा ने गुरु रामदास जी के संबंध के लिखिया है, और 3 भट्ट ऐसे हैं जिन्होंने केवल और केवल गुरु रामदास जी के बारे लिखा है। तो 4 भट्ट लिखते हैं केवल गुरु रामदास जी के संबंध के, टोटल हैं 7 भट्ट जो गुरु रामदास जी के बारे लिखते हैं, और सवैये हैं 60। तो गुरु रामदास जी महाराज एक बिल्कुल यूनीक शख्सियत हैं, जिन्हों के बारे जिन्ना भी लिखा जाए थोड़ा है। तो थोड़ा जा आप बिफोर वी स्टार्ट विद सवैया विल जस्ट हैव सम इनफॉर्मेशन, थोड़ी जी जानकारी गुरु रामदास जी के संबंध के। गुरु रामदास महाराज का जोड़ा प्रकाश हों यह हों 1534 1534 सन के चूना मंडी लाहौर। तो लाहौर दे विच गुरु रामदास साहब जी का प्रकाश होंदा है, पर जिस समय वो गुरु बनते हैं उस समय जेड़ी है उन्हां दी उम्र लगभग 40 साल दी है। 1574 1574 सन दे विच गुरता गद्दी ते विराजमान होंदे हैं, ते जिन्हां नूं असीं फिर चौथे पातशाह श्री गुरु रामदास साहब कहने हाँ। तो अर्लीअर द नेम वॉज भाई जेठा जी, जेठा वॉज द नेम, तो विद रिस्पेक्ट वी टू से भाई जेठा जी। द मीनिंग ऑफ जेठा इज एल्डर, वड्डा। तो पहला पुत्र किधरे होंदा से सब तो वड्डा बच्चा उन्हों जेठा भी कहते सन। जेठ साढ़े परिवारों के विच भी रिश्ता है, वड्डा होंदा है जेठ, देवर छोटा होंदा है। तो वक्खो वक्रे रिश्ते हैं, 12 महीने हैं पंजाबी, उन्होंने भी जेठ का महीना वड्डा महीना मनिया गया, सब तो वड्डा महीना है। तो जेठ मीनस वड्डा भी है। तो 40 साल की उम्र के गुरु बनते हैं, और लगभग 6 से 7 साल का समा जड़ा है गुरता गद्दी ते बिताया है, पर उस समय दे विच और पहला भी बेअंत ऐसे कार्य किए हैं। बाणी है जिदे नाल सानू समझांदे हैं, दसते हैं, जिवें गुर सतगुर का जो सिख के खाए, सिख की डेफिनेशन असं गुरु रामदास जी के शब्दों में पढ़ते हाँ। लावां आनंद कारज जो होंगे हैं, तो जिहड़ी लावां की बाणी है वह भी गुरु रामदास साहब जी की है। तो जिहड़ियां लावां असीं पढ़ के आनंद कारज संपूर्ण होंगे हैं गुरु रामदास महाराज जी के। अमृतसर साहिब जिसका पुराना नाम रामदासपुर भी रहा है, क्यों? गुरु रामदास साहब जी ने वसाया। 52 तरीके के काम करन वाले लोगों नू
ਕਿੱਤਿਆਂ ਵਾਲਿਆਂ ਨੂੰ ਉੱਥੇ ਲੈ ਕੇ ਆਏ, ਪੂਰੀ ਨਗਰੀ ਵਸਾਏ। ਤੋ ਬੇਅੰਤ ਕਾਰਜ ਹਨ, ਨਾਲ ਅਸੀਂ ਥੋੜਾ ਬਹੁਤ ਉਹਨਾਂ ਦੀ ਹਿਸਟਰੀ ਬਾਰੇ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਸੋ ਹੀਅਰ ਤੋ 1534 ਦੇ ਵਿੱਚ ਪ੍ਰਕਾਸ਼ ਹੁੰਦਾ ਹੈ, 1574 ਦੇ ਵਿੱਚ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਹਨ, ਔਰ 1581 ਦੇ ਵਿੱਚ ਜਿਹੜਾ ਹੈ ਉਹ ਜੋਤੀ ਜੋਤ ਸਮਾ ਜਾਂਦੇ ਨੇ। ਤਰੀਕਾਂ ਔਰ ਮੰਥ ਦੇ ਬਾਰੇ ਥੋੜਾ ਜਿਹਾ ਕੁਛ ਸਪਟੈਂਬਰ ਵੀ ਮੰਨਦੇ ਨੇ ਕਿ ਪ੍ਰਕਾਸ਼ ਜਿਹੜਾ ਸਤੰਬਰ ਚ ਹੋਇਆ ਹੈ, ਕੁਛ ਅਕਤੂਬਰ ਵੀ ਮੰਨਦੇ ਹਨ ਕਿ 9 ਅਕਤੂਬਰ ਨੂੰ ਪ੍ਰਕਾਸ਼ ਹੈ। ਤੋ ਇਸ ਬਾਰੇ ਅਸੀਂ ਜਿਹੜਾ ਹੈ ਉਹ ਇਸ ਮਹੀਨੇ ਮਨਾ ਰਹੇ ਹਾਂ ਅਕਤੂਬਰ ਦੇ ਵਿੱਚ, ਤੋ ਉਹਦੇ ਬਾਰੇ ਜ਼ਰੂਰ ਸਾਨੂੰ ਵੱਖੋ ਵੱਖਰੇ ਡੇਟਸ ਮਿਲਦੀਆਂ ਨੇ, ਪਰ ਸਾਲ ਦੇ ਬਾਰੇ ਕੋਈ ਡਾਊਟ ਨਹੀਂ ਮਿਲਦਾ। ਸਾਰੇ ਵਿਦਵਾਨ ਸਹਿਮਤ ਹਨ 1534 ਤੋਂ ਲੈ ਕੇ 1581 ਤੱਕ। ਤੋ ਇਹ ਜਿਹੜਾ ਸਮਾਂ ਹੈ ਗੁਰੂ ਰਾਮਦਾਸ ਮਹਾਰਾਜ ਨੇ ਜਿਹੜਾ ਹੈ ਇਸ ਧਰਤੀ ਤੇ ਆਏ ਨੇ, ਸਾਨੂੰ ਕਈ ਚੀਜ਼ਾਂ ਨਾਲ ਉਹਨਾਂ ਨੇ ਸਮਝਾਇਆ ਹੈ। ਤੋ ਥੋੜਾ ਜਿਹਾ ਆਪਾਂ ਜਿਹੜਾ ਹੈ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੋ ਸਵਈਏ ਜਿਹੜੇ ਆਰੰਭਤਾ ਹੁੰਦੇ ਹੈ ਇਹ ਹਨ ਭੱਟ ਕਲ ਜੀ ਦੇ, ਜਿਵੇਂ ਆਪਾਂ ਪਹਿਲਾਂ ਵੀ ਵਿਚਾਰ ਕੀਤੀ ਹੈ। ਭੱਟ ਕਲ ਜੀ ਕੇਵਲ ਇਕਲੌਤੇ ਐਸੇ ਭੱਟ ਹਨ ਜਿਨ੍ਹਾਂ ਨੇ ਸਾਰੇ ਗੁਰੂ ਸਾਹਿਬਾਨਾਂ ਬਾਰੇ ਲਿਖਿਆ ਹੈ। ਟੋਟਲ 5 ਗੁਰੂ ਸਾਹਿਬਾਨਾਂ ਬਾਰੇ ਲਿਖਿਆ ਗਿਆ ਹੈ, ਤੋ 5 ਦੇ ਬਾਰੇ ਲਿਖਿਆ ਹੈ, ਔਰ ਸਭ ਤੋਂ ਵੱਧ ਸਵਈਏ ਉਹਨਾਂ ਨੇ ਗੁਰੂ ਰਾਮਦਾਸ ਜੀ ਦੇ ਬਾਰੇ ਲਿਖਿਆ 13 ਸਵਈਏ, ਔਰ ਇਸ ਤੋਂ ਬਾਅਦ ਸੈਕਿੰਡ 12 ਸਵਈਏ ਪੰਚਮ ਪਾਤਸ਼ਾਹ ਬਾਰੇ ਹਨ। ਗੁਰੂ ਰਾਮਦਾਸ ਜੀ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਟੋਟਲ 13 ਸਵਈਏ ਜਿਹੜੇ ਨੇ ਉਹ ਲਿਖੇ ਹਨ, ਔਰ ਸਿਰਲੇਖ ਕੀ ਹੈ, ਸਵਈਏ ਮਹੱਲੇ ਚੌਥੇ ਕੇ, ਜੋ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ 1396 ਅੰਕ ਦੇ ਉੱਪਰ ਸੁਸ਼ੋਭਿਤ ਹਨ। ਐਸ ਵੀ ਆਲ ਨੋ 1430 ਅੰਕ, 1430 ਅੰਕ ਹਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਔਰ ਜਿਹਦੇ ਵਿੱਚ ਇਹ 1396 ਦੇ ਉੱਪਰ ਸਵਈਏ ਜਿਹੜੇ ਨੇ ਉਹ ਅਸੀਂ ਬਾਣੀ ਪੜ੍ਹ ਸਕਦੇ ਹਾਂ। ਇੱਕ ਓਅੰਕਾਰ ਸਤਿਗੁਰ ਪ੍ਰਸਾਦ, ਉਹ ਪਰਮਾਤਮਾ ਇੱਕ ਹੈ, ਬਣਾ ਵੀ ਰਿਹਾ ਏ, ਪਾਲ ਵੀ ਰਿਹਾ ਏ, ਮਰ ਵੀ ਰਿਹਾ ਹੈ, ਹੈ ਵੀ ਸੱਚਾ, ਔਰ ਮਿਲੇਗਾ ਗੁਰਪ੍ਰਸਾਦ ਦੇ ਨਾਲ। ਮੂਲ ਮੰਤਰ ਦਾ ਛੋਟਾ ਰੂਪ, ਇੱਕ ਓਅੰਕਾਰ ਸਤਿਗੁਰ ਪ੍ਰਸਾਦ, ਸੱਚੇ ਗੁਰੂ ਦੇ ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ ਉਹ ਪਰਮਾਤਮਾ ਮਿਲਦਾ ਹੈ। ਇੱਕ ਮਨ ਪੁਰਖ ਨਿਰੰਜਨ ਧਿਆਵੋ, ਗੁਰਪ੍ਰਸਾਦ ਹਰ ਗੁਣ ਸਦਗਾਵੋ। ਇੱਕ ਮਨ ਪੁਰਖ ਨਿਰੰਜਨ ਧਿਆਵ, ਹੁਣ ਦੱਸਦੇ ਹਨ ਚੌਥੇ ਪਾਤਸ਼ਾਹ ਦੇ ਬਾਰੇ, ਕੈਸਾ ਹੈ ਉਹਨਾਂ ਦਾ ਜੀਵਨ, ਕਿਸ ਤਰੀਕੇ ਦੇ ਨਾਲ ਉਹਨਾਂ ਦਾ ਸਮਾਂ ਜਿਹੜਾ ਹੈ ਬਤੀਤ ਹੁੰਦਾ ਹੈ, ਜੀਵਨ ਸ਼ੈਲੀ ਕੀ ਹੈ, ਵੇ ਆਫ ਲਾਈਫ ਕੀ ਹੈ। ਇੱਕ ਮਨ ਪੁਰਖ ਨਿਰੰਜਨ ਧਿਆਵ, ਦ ਮੋਸਟ ਡਿਫੀਕਲਟ ਥਿੰਗ ਫੋਰ ਅਸ ਸਪੈਸ਼ਲੀ, ਸ਼ਾਇਦ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਮਨ ਹੋ ਕੇ ਰੱਬ ਨੂੰ ਯਾਦ ਕਰਨਾ ਕੁਡ ਬੀ ਦ ਮੋਸਟ ਡਿਫੀਕਲਟ ਥਿੰਗ ਇਨ ਆਵਰ ਲਾਈਫ। ਅਸੀਂ ਕੰਸਨਟ੍ਰੇਟ ਹੋ ਸਕਦੇ ਹਾਂ, ਆਈਵ ਸੀਨ ਪੀਪਲ ਇਫ ਯੂ ਆਰ ਇਨ ਥੀਏਟਰ, ਵੀ ਆਰ ਵਾਚਿੰਗ ਅ ਮੂਵੀ, ਬਿਲਕੁਲ ਅੱਖ ਵੀ ਨਹੀਂ ਝਪਕਦੇ। ਐਂਡ ਆਈ ਹੈਵ ਸੀਨ ਇਨ ਦ ਫੈਮਿਲੀਜ਼, ਕੋਈ ਸੀਰੀਅਲ ਕੋਈ ਮੂਵੀ ਚੱਲ ਰਹੀ ਹੁੰਦੀ ਹੈ, ਸਮਟਾਈਮਸ ਇਟ ਹੈਪਨਸ, ਕੋਈ ਕੁਛ ਬੋਲੇ ਨਾ ਅਗਰ ਕੁਛ ਵੀ ਕਲਾਈਨ, ਇਮੀਡੀਏਟਲੀ ਵੀ ਜਸਟ ਸੇ ਜਸਟ ਸਟੋਪ ਇਟ, ਆਈ ਮਿਸਡ ਵਟ ਡਿਡ ਹੀ ਸੇ, ਓ ਮਾਈ ਗੋਡ ਕੀ ਕਿਹਾ ਉਹਨਾਂ ਨੇ, ਕੀ ਕਿਹਾ, ਆਈ ਜਸਟ ਫੋਰਗਟ ਇਟ। ਕੋਈ ਸੀਰੀਅਲ ਚੱਲ ਰਿਹਾ ਹੋਵੇ, ਮੂਵੀ ਚੱਲ ਰਹੀ ਹੋਵੇ, ਆਈ ਥਿੰਕ ਸ਼ਾਇਦ ਸਾਡੇ ਸਾਰਿਆਂ ਨਾਲ ਇੱਦਾਂ ਹੋਇਆ ਹੋਵੇ ਜਾਂ ਹੁੰਦਾ ਹੋਵੇ, ਤਾਂ ਵੀ ਯੂ ਸੇ ਕਿ ਓ ਮਾਈ ਗੋਡ ਆਈ ਜਸਟ ਮਿਸਡ ਇਟ, ਵਟ ਡਿਡ ਹੀ ਸੇ, ਮੇਰੇ ਤੋਂ ਇੱਕ ਲਾਈਨ ਮਿਸ ਹੋ ਗਈ। ਦੇਖਿਆ ਕਈ ਵਾਰੀ ਕਈ ਲੋਕ ਗੁੱਸੇ ਚ ਵੀ ਆ ਜਾਂਦੇ ਨੇ ਵੀ ਓ ਹੋ ਤੂੰ ਵਿੱਚ ਬੋਲਿਆ, ਆਈ ਮਿਸਡ, ਪਤਾ ਨੀ ਉਹਨੇ ਕੀ ਕਿਹਾ। ਜਪਜੀ ਸਾਹਿਬ ਪੜ੍ਹਦੇ ਹਾਂ, ਸੁਖਮਨੀ ਸਾਹਿਬ ਪੜ੍ਹਦੇ ਹਾਂ, ਇੱਕ ਓਅੰਕਾਰ ਥੋੜਾ ਜਿਹਾ ਕੰਸਨਟ੍ਰੇਟ ਸ਼ੁਰੂ ਹੁੰਦਾ ਹੈ, ਫਿਰ ਅਸੀਂ ਇੱਧਰ ਉੱਧਰ ਸਭ ਘੁੰਮ ਫਿਰ ਕੇ ਆਉਂਦੇ ਹਾਂ, ਪੂਰੀ ਬਾਣੀ ਨੀ ਅਸੀਂ ਸੁਣਦੇ ਐਕਚੁਅਲੀ। ਜਿਨੀ ਨਾਮ ਧਿਆਇਆ ਗਏ ਮਸਕਤ ਕਾਲ, ਉੱਥੇ ਫਿਰ ਅਸੀਂ ਥੋੜਾ ਜਿਹਾ ਵਾਪਸ ਆਉਂਦੇ, ਉਹ ਸਮਾਪਤੀ ਹੋ ਗਈ, ਹੈਨਾ। ਤੋ ਮੋਸਟਲੀ ਹੁੰਦਾ ਹੈ, ਸਾਡੇ ਸਾਰਿਆਂ ਨਾਲ ਹੀ ਹੁੰਦਾ ਹੈ, ਤੇ ਆਪਾਂ ਸਾਰੇ ਹੀ ਅਭਿਆਸ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ। ਤੋ ਆਪਾਂ ਵੀ ਜਿਹੜੀ ਬਾਣੀ ਪੜ੍ਹ ਰਹੇ ਹਾਂ, ਆਪਾਂ ਗੱਲ ਕਰ ਰਹੇ ਹਾਂ ਗੁਰੂ ਰਾਮਦਾਸ ਸਾਹਿਬ ਜੀ ਤੇ, ਉਹਨਾਂ ਨਾਲ ਐਸਾ ਨਹੀਂ ਹੁੰਦਾ, ਸਾਡੇ ਸਾਰਿਆਂ ਨਾਲ ਹੁੰਦਾ ਹੈ, ਭਾਵੇਂ ਕੋਈ ਸੁਣਾ ਰਿਹਾ ਜਾਂ ਆਪਾਂ ਸੁਣ ਰਹੇ ਹਾਂ,
ਇਟ ਇਸ ਦ ਮੋਸਟ ਡਿਫਿਕਲਟ ਪਾਰਟ। ਤੋ ਇੱਕ ਮਨ ਪੁਰਖ ਨਿਰੰਜਨ ਤਿਆ, ਉਹ ਜਦੋਂ ਗੁਰੂ ਨੂੰ ਯਾਦ ਕਰ ਰਹੇ ਨੇ ਨਾ, ਫਿਰ ਗੁਰੂ ਨੂੰ ਯਾਦ ਕਰ ਰਹੇ ਨੇ। ਅਸੀਂ ਗੁਰਦੁਆਰਾ ਸਾਹਿਬ ਬੈਠੇ ਹੁੰਦੇ ਹਾਂ, ਬਾਣੀ ਪੜ੍ਹ ਰਹੇ ਹੁੰਦੇ ਹਾਂ, ਸੁਣ ਰਹੇ ਹੁੰਦੇ ਹਾਂ, ਕਿਹੜਾ ਬੰਦਾ ਆਇਆ, ਕਿਹੜਾ ਸੰਗਤ ਮੈਂਬਰ ਆਇਆ, ਕਿੰਨੇ ਮੱਥਾ ਟੇਕਿਆ, ਕਿੰਨੇ ਕਿਹੜਾ ਸੂਟ ਪਾਇਆ, ਕਈ ਚੀਜ਼ਾਂ ਅਸੀਂ ਨੋਟਿਸ ਕਰਦੇ ਰਹਿੰਦੇ। ਸ਼ਬਦ ਭਾਵੇਂ ਭੁੱਲ ਜਾਵੇ, ਇਟ ਜਸਟ ਰਿਮਾਇੰਡਡ ਮੀ ਅ ਸਟੋਰੀ ਆਫ ਭਗਤ ਸੂਤਰਾ ਜੀ, ਸੋ ਮੇ ਬੀ ਵੀ ਹੈਵ ਸ਼ੇਅਰਡ ਅਰਲੀਅਰ ਐਸ ਵੈਲ, ਸੋ ਸੋ ਰੈਲੇਵੈਂਟ ਆਈ ਥਿੰਕ। ਤੋ ਕਹਿੰਦੇ ਭਗਤ ਸੂਤਰਾ ਜੀ ਛੇਵੇਂ ਗੁਰੂ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਟਾਈਮ ਤੇ ਹੋਏ ਹਨ। ਉਹ ਕਿਤੇ ਨਾ ਗੁਰੂ ਹਰਗੋਬਿੰਦ ਸਾਹਿਬ ਜੀ ਕਥਾ ਕਰ ਰਹੇ ਸਨ ਤੇ ਭਗਤ ਸੂਤਰਾ ਜੀ ਪਿੱਛੇ ਖੜੇ ਨਾ ਚੌਰ ਕਰ ਰਹੇ ਸਨ ਗੁਰੂ ਸਾਹਿਬ ਜੀ ਨੂੰ। ਤੇ ਥੋੜੇ ਟਾਈਮ ਬਾਅਦ ਨਾ ਉਹ ਜਾ ਕੇ ਸੰਗਤ ਵਿੱਚ ਬੈਠ ਗਏ ਪਿੱਛੇ ਪਿੱਛੇ, ਸਭ ਤੋਂ ਪਿੱਛੇ। ਗੁਰੂ ਸਾਹਿਬ ਜੀ ਨੇ ਵਿਚਾਰ ਕੀਤੇ, ਕਥਾ ਕਰ ਰਹੇ ਹੋ ਗੁਰੂ ਹਰਗੋਬਿੰਦ ਸਾਹਿਬ ਜੀ, ਕਿਆ ਬਾਤ ਹੋਏਗੀ, ਕਿਆ ਆਨੰਦ ਬਣਦਾ ਹੋਏਗਾ, ਕਿਆ ਦਲੀਲਾਂ ਹੋਣਗੀਆਂ, ਕੀ ਸਮਝਾਉਣ ਦਾ ਤਰੀਕਾ ਹੋਏਗਾ। ਆਈ ਥਿੰਕ ਵੀ ਕੈਨ ਨੋਟ ਇਮੈਜਿਨ ਇਵਨ ਕਿਸ ਤਰੀਕੇ ਨਾਲ ਉਹ ਗੁਰਬਾਣੀ ਦੇ ਸ਼ਬਦਾਂ ਨੂੰ, ਆਪਣੀ ਬਾਣੀ ਨੂੰ ਜਦੋਂ ਆਮ ਭਾਸ਼ਾ ਚ ਖੋਲ ਕੇ ਦੱਸਦੇ ਹੋਣਗੇ, ਕਥਾ ਕਰਦੇ ਹੋਣਗੇ, ਕੈਸਾ ਮਾਹੌਲ ਬਣ ਜਾਂਦਾ ਹੋਏਗਾ। ਆਈ ਥਿੰਕ ਵੀ ਕੈਨ ਜਸਟ ਥੋੜਾ ਬਹੁਤ ਇਮੈਜਿਨ ਕਰ ਸਕਦੇ ਹਾਂ ਬਈ, ਜਦੋਂ ਗੁਰੂ ਸਾਹਿਬ ਕਥਾ ਕਰਦੇ ਹੋਣਗੇ ਤੇ ਸੁਣਨ ਦਾ ਮੌਕਾ ਮਿਲਦਾ ਹੋਏਗਾ, ਇੱਕ ਇੱਕ ਅਰਥ ਕਿਸ ਤਰੀਕੇ ਨਾਲ ਸਮਝਾਉਂਦੇ ਹੋਣਗੇ। ਡੋਂਟ ਨੋ ਐਕਚੁਅਲੀ। ਖੈਰ, ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਕਥਾ ਕਰ ਰਹੇ ਨੇ, ਸੰਗਤ ਦੇ ਮੂੰਹੋਂ ਨਿਕਲਦਾ ਕਿਤੇ ਵਾਹਿਗੁਰੂ, ਵਾਹ, ਕਿਤੇ ਵੱਖਰੇ ਤਰੀਕੇ ਨਾਲ ਆਪਣੇ ਐਕਸਪ੍ਰੈਸ਼ਨ ਸ਼ੋ ਕਰਦੇ ਨੇ ਵੀ ਕਿੰਨਾ ਵਧੀਆ ਸਾਨੂੰ ਸਮਝਾਇਆ। ਕਹਿੰਦੇ ਜਦੋਂ ਕਿਤੇ ਸੰਗਤ ਇਸ ਤਰੀਕੇ ਨਾਲ ਕੋਈ ਰਿਐਕਸ਼ਨ ਕਰਦੀ ਹੈ ਨਾ, ਤਾਂ ਸੁਥਰਾ ਜੀ ਪਿੱਛੇ ਬੈਠੇ ਨੇ ਇੱਕ ਗਾਲ ਕੱਢ ਦਿੰਦੇ ਨੇ, ਚਾਰ ਪੰਜ ਵਾਰੀ ਐਵੇਂ ਕਰਦੇ ਨੇ। ਹੁਣ ਜਦੋਂ ਦੀਵਾਨ ਦੀ ਸਮਾਪਤੀ ਹੋਣ ਲੱਗਦੀ ਹੈ ਤੇ ਸੁਥਰਾ ਜੀ ਉੱਥੋਂ ਭੱਜ ਜਾਂਦੇ ਨੇ। ਸੰਗਤ ਕੰਪਲੇਂਟ ਕਰਦੀ ਹੈ ਵੀ ਸੁਥਰਾ ਜੀ ਕਿੱਧਰ ਗਏ, ਅਸੀਂ ਉਹਨਾਂ ਨੂੰ ਲੱਭ ਰਹੇ ਸੀ, ਹੁਣ ਦਿਖਦੇ ਨੀ। ਤੇ ਉਹ ਕਹਿੰਦੇ ਚਲੋ ਕੱਲ ਦੇਖਾਂਗੇ। ਥੋੜਾ ਦਿਨ ਨਿਕਲ ਜਾਂਦੇ ਨੇ, ਸੁਥਰਾ ਜੀ ਵਾਪਿਸ ਆਉਂਦੇ ਨੇ, ਕਹਿੰਦੇ ਕਾਫੀ ਦਿਨਾਂ ਬਾਅਦ। ਸੰਗਤ ਨਾਲ ਦੀ ਨਾਲ ਫੜ ਕੇ ਸੁਥਰਾ ਜੀ ਨੂੰ ਲੈ ਜਾਂਦੀ ਹਰਗੋਬਿੰਦ ਸਾਹਿਬ ਜੀ ਦੇ ਕੋਲ। ਜਾਂਦੇ ਸਨ, ਹੀ ਵਾਜ਼ ਸੋ ਅਬਿਊਸਿਵ ਫਿਊ ਡੇਸ ਬਿਫੋਰ। ਗੁਰੂ ਹਰਗੋਬਿੰਦ ਸਾਹਿਬ ਜੀ ਪੁੱਛਦੇ ਨੇ ਸੁਥਰਾ ਜੀ ਨੂੰ ਵੀ ਤੁਸੀਂ ਬੜੇ ਗਾਲਾਂ ਕੱਢੀਆਂ ਵੀ ਸੰਗਤ ਨੂੰ, ਹਾਊ ਕੈਨ ਯੂ ਡੂ ਇਟ, ਵਾਈ ਡਿਡ ਯੂ ਡੂ ਦਿਸ। ਸੁਥਰਾ ਜੀ ਕਹਿੰਦੇ ਨੇ ਜੀ ਮੈਂ ਨੀ ਗਾਲਾਂ ਕੱਢੀਆਂ, ਆਈ ਡਿਡ ਨੋਟ। ਸੰਗਤ ਕਹਿੰਦੇ ਕੱਢੀਆਂ ਨੇ ਜੀ, ਅਸੀਂ ਕਥਾ ਤੁਹਾਡੀ ਸੁਣ ਰਹੇ ਸੀ, ਅਸੀਂ ਕਹਿ ਰਹੇ ਸੀ ਵੀ ਬਹੁਤ ਵਧੀਆ, ਤੇ ਇਹ ਪਿੱਛੋਂ ਗਾਲਾਂ ਕੱਢਦੇ ਸੀ। ਤੇ ਸੁਥਰਾ ਜੀ ਕਹਿੰਦੇ ਨੇ ਮੈਨੂੰ ਯਾਦ ਨੀ ਆ ਰਿਹਾ, ਤੇ ਤੁਸੀਂ ਜ਼ਰਾ ਦੱਸੋਗੇ ਵੀ ਉਹ ਕਥਾ ਕਿਹੜੇ ਸ਼ਬਦ ਦੀ ਹੋ ਰਹੀ ਸੀ, ਤੁਸੀਂ ਜ਼ਰਾ ਦੱਸੋਗੇ ਕਿਹੜੀ ਗੱਲ ਸੀ ਜਿਹਦੇ ਉੱਤੇ ਤੁਹਾਡੇ ਮੂੰਹੋਂ ਨਿਕਲਿਆ ਕਿਤੇ ਵਾਹਿਗੁਰੂ ਜਾਂ ਵਾਹ, ਤੇ ਮੈਂ ਪਿੱਛੋਂ ਗਾਲ ਕੱਢੀ ਹੋਵੇ, ਉਹ ਲਾਈਨਾਂ ਕਿਤੇ ਯਾਦ ਨੇ। ਤੇ ਸੰਗਤ ਚੁੱਪ, ਕਹਿੰਦੇ ਨਹੀਂ ਯਾਦ। ਤੋ ਕਹਿੰਦੇ ਸੁਥਰਾ ਜੀ ਮੁਸਕੁਰਾਏ ਤੇ ਕਹਿੰਦੇ ਗੁਰੂ ਸਾਹਿਬ ਜੀ ਤੁਹਾਡੀ ਕਥਾ ਨਹੀਂ ਯਾਦ, ਮੇਰੀਆਂ ਗਾਲਾਂ ਯਾਦ ਨੇ, ਤੇ ਤੁਹਾਨੂੰ ਨੀ ਸੁਣਨ ਆਉਂਦੇ ਇਹ, ਮੈਨੂੰ ਜ਼ਿਆਦਾ ਕਲੀਅਰਲੀ ਸੁਣਦੇ ਨੇ, ਮੇਰੇ ਵੱਲ ਕੰਸਨਟ੍ਰੇਸ਼ਨ ਜ਼ਿਆਦਾ ਸੀ, ਤੁਹਾਡੇ ਵੱਲ ਘੱਟ ਸੀ। ਸੁਥਰਾ ਜੀ ਸਮਝਾਉਣ ਦਾ ਆਪਣਾ ਤਰੀਕਾ। ਇੱਕ ਮਨ ਪੁਰਖ ਨਿਰੰਜਨ ਤੇ ਆਵੋ, ਇੱਕ ਮਨ ਸਾਡਾ ਟਿਕਦਾ ਹੀ ਨਹੀਂ, ਮਾੜੇ ਪਾਸੇ ਟਿਕ ਜਾਂਦਾ ਹੈ, ਉਹ ਗੱਲਾਂ ਸਾਨੂੰ ਯਾਦ ਰਹਿ ਜਾਂਦੀਆਂ ਨੇ। ਮੂਵੀ ਕੋਈ ਦੇਖੀ ਹੋਵੇ, ਸੀਨ ਟੂ ਸੀਨ ਮੈਂ ਵੇਖਿਆ ਕਈ ਵਾਰੀ, ਕਈ ਲੋਕਾਂ ਨੂੰ ਯਾਦ ਹੁੰਦਾ ਇੱਕ ਇੱਕ ਡਾਇਲੋਗ ਕਈ ਯਾਦ ਕਰ ਲੈਂਦੇ। ਖੈਰ, ਸੋ ਵਿਲ ਨੋਟ ਗੋ ਇਨ ਮੋਰ ਡੀਟੇਲਸ ਹੇਅਰ। ਸੋ ਇੱਕ ਮਨ ਪੁਰਖ ਨਿਰੰਜਨ ਤੇ ਆਵੋ, ਤੁਸੀਂ ਇੱਕ ਮਨ ਦੇ ਨਾਲ ਜੁੜ ਕੇ ਉਸ ਪਰਮਾਤਮਾ ਨੂੰ, ਨਿਰੰਜਨ ਇਜ਼ ਅ ਵਰਡ ਆਫ ਟੂ ਵਰਡਸ, ਨਿਰ ਅੰਜਨ, ਅੰਜਨ ਕਾਲਖ ਨੂੰ ਕਹਿੰਦੇ ਨੇ, ਅੰਜਨ ਮੈਲ ਨੂੰ ਕਹਿੰਦੇ ਨੇ, ਅੰਜਨ ਕਹਿੰਦੇ ਨੇ ਗੰਦਾ ਹੋ ਜਾਣਾ, ਨਿਰ ਅੰਜਨ ਜੋ ਕਦੀ ਗੰਦਾ ਨਹੀਂ ਹੁੰਦਾ, ਨਿਰ ਅੰਜਨ। ਬਟ ਹੇਅਰ ਇਜ਼ ਅ ਵਨ ਵਰਡ, ਇਟਸ ਨੋਟ ਨਿਰ ਅੰਜਨ, ਬਟ ਦ ਕੋਂਬੀਨੇਸ਼ਨ ਆਫ ਨਿਰ ਅੰਜਨ, ਇਟਸ ਨਿਰੰਜਨ। ਇੱਕ ਮਨ ਪੁਰਖ ਨਿਰੰਜਨ ਧਿਆਵੋ, ਗੁਰੂ ਰਾਮਦਾਸ ਸਾਹਿਬ ਜੀ ਦਾ ਜੀਵਨ ਕੈਸਾ ਹੈ, ਉਸ ਨੂੰ ਪਰਮਾਤਮਾ ਨੂੰ ਇੱਕ ਮਨ ਦੇ ਨਾਲ, ਉਹ ਜੋ ਇੱਕੋ ਪੁਰਖ ਹੈ, ਜੋ ਇੱਕੋ ਨਿਰੰਜਨ ਹੈ ਅਸਲ ਦੇ ਵਿੱਚ, ਉਹਨੂੰ ਯਾਦ ਕਰਦੇ ਨੇ। ਗੁਰਪ੍ਰਸਾਦ ਹਰ ਗੁਣ ਸਦਗਾਵੋ, ਔਰ ਗੁਰੂ ਦੀ ਕਿਰਪਾ ਦੇ ਨਾਲ। ਸਮਟਾਈਮ ਵੀ ਜਸਟ ਸੇ ਕਿ ਇਸ ਸਵਈਏ ਜੀ ਗੁਰੂ ਰਾਮਦਾਸ ਜੀ ਦੇ ਜਾਂ ਗੁਰੂ ਸਾਹਿਬਾਨਾਂ ਦੇ ਉਸਤਤ ਦੇ ਵਿੱਚ ਨੇ, ਪਰ ਅਸੀਂ ਕਹਿ ਸਕਦੇ ਹਾਂ ਵੀ ਜਦੋਂ ਅਸੀਂ ਧਿਆਨ ਨਾਲ ਆਪਾਂ ਪੜ੍ਹਦੇ ਹਾਂ ਨਾ, ਤਾਂ ਐਕਚੁਅਲੀ ਉਹ ਗੱਲ ਉਸ ਇੱਕ ਦੀ ਕਰਦੇ ਨੇ ਉਹਦੇ ਵਿੱਚ ਵੀ।
गुरु रामदास जी दे विच उन्हां नूं वो एक नजर आ रहा है, उस एक दी उस्तत है, जिदे विचों प्रगट हो जावे फिर उहदी वी उस्तत है। जिवें किसे एक कुर्सी दी वैल्यू हुंदी है, चेयर दी, हुण जिहड़ा उस चेयर ते बैठ जाए उहदी वी वैल्यू है। पीएम एक्चुअली बंदा नहीं हुंदा, कह लईए इक अलग वर्ड दे विच, अ चेयर। अज कोई उहदे ते बैठा है ते अज उहदी इज्जत है, कल उथों उतर गया दूजा बैठेगा फिर उहदी इज्जत, पहले नूं नहीं पुछदे। कोई कहे जी मैं 20 साल पहला पीएम चुना, है ना, होएगा हुण ते नहीं ना। तो मेन उस जगह दी वैल्यू है। तो गुरप्रसाद हरगुण सदगावो, कहिंदे गुरु तुहाडे अंदर है, अकाल पुरख तुहाडे अंदर है, गुरु की कृपा दे नाल तुसीं हमेशा ही उहदे गुण गाते रहते हो। हर गुण सद, सद मीनस ऑलवेज, ऑल द टाइम, इट्स नॉट और मे बी 5 मिनट्स इन द मॉर्निंग और 2 मिनट्स इन द आफ्टरनून, 10 मिनट्स इन द इवनिंग, नो, ऑल द टाइम, by the grace of God, by the grace of Guru, by the grace of Naam, by the grace of Lord, no ego, no ego. ऐसे छोटा जा काम करके भी कहने, I am doing, I am the one who can do it. But grace of God, Guru साहब तुहाडी कृपा दे नाल, गुरु की कृपा दे नाल, गुरु रामदास महाराज हमेशा उहदे गुणां नूं गाते हन। और गुण गाण नाल हुंदा की है, गुण गावत मन होए बिगासा, कहिंदे जदों गुण गाते हो ना ते तुहाडे मन दे विच ना बिगास आ जांदा है। वट इज बिगास? हैप्पीनेस। वट इज बिगास? बेअंत खुशी। बिगास खेड़ा, कोई खुशी दे नाल झूम उठदा है। किसी की खुशी ऐसी होंदी है, वो ना भी बोले ना, उहदी बॉडी लैंग्वेज तो असीं अंदाजा लगा लैने, समथिंग हैज हैपेंड विद हिम, something good. और कोई उदास हुंदा है, even if he don't say it, his body language says it. बिगास खुशी दे नाल पढ़िया, बच्चा खुश है देख के पता लग जाता है, बच्चा रो रहा है या नहीं भी रो रहा, उदास भी है, दस दिन दे उहदे मूवमेंट्स, दस दिन दी उहदी बॉडी। गुण गावत मन होए बिगासा, तो सिर्फ बॉडी नहीं, असल च अंदरों भरे हो, इसलिए शरीर तो भी खुशी दिख रही है, गुण गावत। और गुरु नूं गाणा, उहदे गुणां नूं गाणा असल विच खुशी है, वह हमेशा ही खुशी ने। नानक भगतां सदा विकास, तो भगतां दे विच ते हमेशा ही खुशी बनी रहिंदी है, क्यों? हमेशा उहनूं गाते रहिंदे ने, हमेशा अंदर चाव बनिया रहिंदा है। जदों परमात्मा अंदर है, तुद चित आए महा आनंदा, तो जदों वाहिगुरु कहिंदे ने उदों ही आनंद नाल भरे ने, ते वाहिगुरु भुलदा ही नहीं, इसलिए आनंद उहनां दा जाता ही नहीं। जिवें असीं एसी च बैठे हुई, जिन्ना टाइम एसी जाते उहदी ठंडक हैगी है ना, ते जे मान लो नाल दी नाल बाहर निकल के धुप च चले गए तो फिर धुप लगेगी, है ना। तो जिन्ना टाइम एसी च उन्ना टाइम असीं ठंडक च भी हाँ। जिन्ना टाइम गुरु याद है उन्ना टाइम आनंद विच ने, ते गुरु उहनां नूं भुलदा ही नहीं, इसलिए आनंद जाता ही नहीं। सतगुर पूर जनह की आसा, कहिंदा तुसीं गुरु ऐसे हो सारिया दी इच्छावां पूरिया कर देंदे हो। सतगुर पूर जने की आसा, जना दी, दासां दी, सेवकां दी, गुरु दे प्यारियां दी इच्छावां जिहड़ियां ने पूरियां हुंदियां ने, जिवें किस तरीके दे नाल, सतगुर सेव परम पद पायो, कहिंदे गुरु दी सेवा कीती। हुण गुरु रामदास जी दे बारे भी थोड़ा दस रहे ने कि गुरु रामदास जी ने तीजे पातशाह श्री गुरु अमरदास महाराज की सेवा की है। सतगुर सेव परम पद पायो, अभिनाशी अभिगत त्यायो। वेरी इंपॉर्टेंट लाइन्स, वी नीड टू अंडरस्टैंड। सतगुर सेव परम पद पायो, गुरु अमरदास जी की सेवा की है। गुरु अमरदास जी की तुसी सेवा की, तुहानू एक परम पदवी मिली, और वो परम पदवी दे विच की है, अभिनाशी अभिगत त्यायो, जिदा कदी नाश नहीं हुंदा। अभिनाशी, नासी, नाश होने वाला, खत्म होने वाला, मरण वाला। अभिनाशी जिसनू मारिया नहीं जा सकता, जिसनू खत्म नहीं किया जा सकता, जो कदी दुनिया तो नहीं जाएगा, हमेशा है, अमर। अभिनाशी अमर, मॉर्टल। अभिगत, जिदी कोई
ਗਤ ਨਹੀਂ ਸਮਝ ਸਕਦੇ, ਜਿਹਦੀ ਕੋਈ ਫੋਰਮ ਨਹੀਂ ਸਮਝ ਸਕਦੇ, ਜਿਹਦੀ ਕੋਈ ਸਪੀਡ ਨਹੀਂ ਸਮਝ ਸਕਦੇ, ਜਿਸ ਨੂੰ ਦੇਖਿਆ ਨਹੀਂ ਜਾ ਸਕਦਾ। ਅਦ੍ਰਿਸ਼ਟ ਵੀ ਇੱਕ ਅਰਥ ਬਣਦਾ ਹੈ ਅਭਿਗਤ ਦਾ, ਬਿਨਾਂ ਫੋਰਮ ਦਾ ਹੈ ਜੋ, ਇਹ ਵੀ ਇੱਕ ਅਰਥ ਹੈ, ਜੋ ਬਿਨਾਂ ਗਤੀ ਦਾ ਹੈ, ਬਿਨਾਂ ਸਪੀਡ ਤੋਂ ਹੈ, ਇਹ ਵੀ ਇੱਕ ਅਰਥ ਹੈ। ਭਾਵ ਜਿਹਦੀ ਕੋਈ ਸ਼ੇਪ ਨਹੀਂ ਹੈ, ਜਿਹਦੀ ਕੋਈ ਸਪੀਡ ਅਸੀਂ ਨਹੀਂ ਦੱਸ ਸਕਦੇ, ਜਿਹਨੂੰ ਅੱਖਾਂ ਨਾਲ ਵੇਖ ਨਹੀਂ ਸਕਦੇ। तीन अर्थ असं कर सकते हैं अभिगत दे, या विद्वाना ने कह लिए किते हन वखो वखरे तरीके नाल। तो तीनों ही रिलेट होंगे ने, ना उदी स्पीड का सानू पता है, ना उदी शेप का सानू पता है, ना अखां नाल किते दीदारे हो रहे ने उहदे, कहिंदे उसनू ध्याया है। तो समझण वाली गल है, सेवा गुरु की कीती है ते गुरु अमरदास जी नू नहीं ध्याया। गुरु अमरदास जी ने नाम नाल जोड़िया है, तो उन्हां तो बचिए जिहड़े अज अपने नाल जोड़ लैंदे ने किते। गुरु अमरदास जी ने अपने नाल नहीं जोड़िया है, गुरु अमरदास जी की पूजा नहीं की, गुरु अमरदास जी ने नहीं कहा भी तू मैनू जप, नहीं। सतगुर सेव, सेवा तीजे पातशाह दी, पर किदां हुई है, की सी सेवा? उन्होंने कहा उस अविनाशी नूं याद कर, उसनूं याद कर जो दिखदा नहीं है। वैसे सानूं कदी कदी दिखदा भी है रब। मैंने एक शेर याद आया, किसी शायर ने लिखा है, कहता है कौन कहता है परमात्मा नजर नहीं आता। अपना लिखने का तरीका, कौन कहता है परमात्मा नजर नहीं आता, एक वही तो नजर आता है जब कुछ नजर नहीं आता। एक वही तो नजर आता है जब कुछ नजर नहीं आता, जो कुछ ना ना वेखे उदो लगता है रब्बा हुण तू ही वेख रहे, तू ही बचा ला मैनूं, कदी दिखदा भी है वैसे सानूं। खैर, तो सतगुर सेव परम पद पायो, सतगुरु की सेवा कीती है। अविनाशी अभिगत त्यायो, उस अविनाशी नूं, उस ना दिखण वाली ना पकड़न वाली स्पीड, उस अकाल पुरख, उस परमात्मा नूं त्याया है, उस परमात्मा नूं जपिया है। तिस पेटे दारिद्र न चंपै, कल सहार तास गुण जंपै। तास गुण, तेरे गुण, तेरी उपमा। तिस पेटे दारिद्र न चंपै, टच नहीं कर सकते सानू दरिद्र। ये दो अर्थ करते ने विद्वान बेसिकली। दरिद्र एक अर्थ होंदा है पुअर, पॉवर्टी, गरीबी। दरिद्र आलस भी असं कर लें, पंजाब दे विच आम कई बार कितने कोई पुत उठता ना ना हो, सुता रहे बड़ी लेट तक देर तक, तो कहें आम कह देंगे घर च, कहते कि दरिद्र पाया हो, उठता ही नहीं। दरिद्र आलस, बड़ा आलस पाया तू उठता ही नहीं, बड़ा दरिद्र पाया, बड़ा दरिद्री है। आम ये अखर वरत्या भी जाता है आलस के लिए। दरिद्र का एक अर्थ गरीबी भी है, बी पैसा ही नहीं, बड़ा दरिद्र है बेचारा, पैसे नहीं बेचारे, बहुत गरीब है। तिस पेटे दारिद्र न चंपै, जदों उहदे नाल मिलाप हुंदा है ना परमात्मा दे नाल, हुण दसदे ने भई जदों अविनाशी नूं ध्याया, तीजे गुरु नाल जुड़े, ते अंदरों दरिद्र खत्म हो गया है। हुण देखिए ना, ते दोवें चीजां दे नाल अंदरों गरीबी भी खत्म हो गई है। अंदर तो भाव अंदर फिजिकली फॉर्म दे आपां फिलहाल गल कर रहे हैं। तिस पेटे दरिद्र न चंपै, तो अंदर भी एक गरीबी है, बाहर भी एक गरीबी है। बाहर गरीबी चाहिए नहीं, अंदर गरीबी जरूरी है, निम्रता जरूरी है। गरीबी का अर्थ एक निम्रता भी है। हुण इत्थे दरिद्री का अर्थ है गरीबी, मान लो एक अर्थ गरीबी। हुण जदों उहदे नाल जुड़दे हां ते गरीबी नहीं रहिंदी, या जड़ा है आलस नहीं रहता। हम बाहर के रूप दे विच भी देखिए, अगर असी गुरु रामदास महाराज जी की जीवन के उपर थोड़ी जी झात मारीे, तो बाहर की गरीबी भी नहीं रही, अंदर परमात्मा का प्रकाश हो गया, अंदर बेअंत अमीरी आ गई है, और निम्रता की गरीबी भी आ गई है, पर बाहर की गरीबी भी खत्म होती है। तिस भेटे दारिद्र न चंपै, गुरु रामदास महाराज 7 साल की उम्र के पिता जी भी चढ़ाई कर गए ने, छोटी उम्र माता पिता चले गए ने, रिश्तेदार ने साथ ही छड़ दिता है, कोई नहीं पुछता। गरीब की बांह कौन फड़ दे, अमीर दे होंदे ने दोस्त ज्यादा कई बार,
ਗਰੀਬ ਨੂੰ ਕਿਤੇ ਕਿਤੇ ਕੋਈ ਫੜਦਾ ਹੈ, ਕਿਤੇ ਕੋਈ ਗੁਰੂ ਦੇ ਰੂਪ ਚ ਆ ਜਾਵੇ, ਕਿਤੇ ਕੋਈ ਗੁਰੂ ਕਿਸੇ ਨੂੰ ਸਮਝ ਦੇਵੇ, ਤੇ ਗਰੀਬ ਦੇ ਦੋਸਤ ਡਿਫਿਕਲਟ। ਤਾਂ ਸਾਰਿਆਂ ਨੇ ਛੱਡ ਦਿੱਤਾ ਹੈ ਗੁਰੂ ਰਾਮਦਾਸ ਸਾਹਿਬ ਜੀ ਨੂੰ। ਗੁਰੂ ਰਾਮਦਾਸ ਸਾਹਿਬ ਜੀ ਆਪਣੀ ਬਾਣੀ ਚ ਵੀ ਲਿਖਦੇ ਨੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ, ਕੋਈ ਗੱਲ ਹੀ ਨਹੀਂ ਸੁਣਦਾ, ਤੇ ਹੋਇਆ ਕੀ ਹੈ, ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦੇ ਨੇ, ਸਮਾਂ ਬਤੀਤ ਹੁੰਦਾ ਹੈ, ਗੁਰਤਾ ਗੱਦੀ ਤੇ ਵੀ ਬੈਠੇ ਨੇ, ਵਿਆਹ ਵੀ ਹੋਇਆ ਹੈ ਤੀਜੇ ਪਾਤਸ਼ਾਹ ਦੀ ਪੁੱਤਰੀ ਦੇ ਨਾਲ। ਔਰ ਅੱਜ ਹਰਿਮੰਦਰ ਸਾਹਿਬ ਤੋਂ, ਦਰਬਾਰ ਸਾਹਿਬ ਤੋਂ ਕਹਿ ਲਈਏ ਇੱਕ ਐਸੀ ਸ਼ਖਸੀਅਤ, ਐਸੀ ਮਹਾਨ ਸ਼ਖਸੀਅਤ, ਕਿਸੇ ਸਮੇਂ ਜੋ ਆਪਣੇ ਖਾਣ ਦੇ ਲਈ ਵੀ ਅੰਨ ਇਕੱਠਾ ਨਹੀਂ ਸੀ ਕਰ ਪਾ ਰਹੇ, ਸਹੀ ਤਰੀਕੇ ਨਾਲ ਕਹਿ ਲਈਏ ਹਾਲਾਤ ਐਸੇ ਨੇ, ਆਪਣੇ ਖਾਣ ਲਈ ਵੀ ਰੋਟੀ ਕਮਾਣੀ ਬੜੀ ਔਖੀ ਸੀ, ਪਰ ਗੁਰੂ ਦੇ ਸ਼ਬਦ ਨਾਲ ਜੁੜੇ ਨੇ, ਗੁਰੂ ਦੇ ਨਾਲ ਜੁੜੇ ਨੇ, ਉਸ ਅਬੇਨਾਸੀ ਨੂੰ ਧਿਆਇਆ ਹੈ, ਤੇ ਅੱਜ ਉਸੇ ਗੁਰੂ ਰਾਮਦਾਸ ਜੀ ਦੇ ਘਰ ਤੋਂ ਜਿਹਨੂੰ ਕਿਤੋਂ ਰੋਟੀ ਨਾ ਮਿਲਦੀ ਹੋਵੇ ਉੱਥੇ ਜਾ ਕੇ ਅਜੇ ਵੀ ਛਕ ਸਕਦਾ ਹੈ। ਉਹ ਸ਼ਖਸੀਅਤ ਜਿਹਦੇ ਕੋਲ ਕਦੇ ਆਪਣੇ ਖਾਣ ਲਈ ਵੀ ਕਹਿ ਲਈਏ ਵੀ ਕਮਾਣ ਦੀ ਬੜੀ ਮੁਸ਼ਕਲ ਆ ਗਈ ਸੀ, ਉਹ ਜਗ੍ਹਾ ਐਸੀ ਪੂਜਨੀਕ ਹੈ ਜਿੱਥੇ ਰੋਜ਼ ਲੱਖਾਂ ਲੋਕ ਪ੍ਰਸ਼ਾਦਾ ਛਕ ਰਹੇ ਨੇ। ਇਤਨੀ ਅਮੀਰ, ਸਦਾ ਰਹਿਣ ਵਾਲੀ, ਰੋਜ਼ ਹੀ ਛਕ ਰਹੇ, ਰੋਜ਼ਾਨਾ ਹੀ। ਇਸ ਭੇਟੇ ਦਾਰਿਦਰ ਨਾ ਚੰਪੈ, ਉਹਦੇ ਨਾਲ ਜੁੜ ਜਾਏ ਤੇ ਗਰੀਬੀ ਖਤਮ ਕਰ ਦਿੰਦਾ ਹੈ ਗੁਰੂ। ਕੱਲ ਸਹਾਰ ਤਾਸ ਗੁਣ ਜੰਪੇ, ਜਿਹੜਾ ਕੱਲ ਸਹਾਰ ਹੈ ਨਾ, ਉਹ ਆਪਣੀ ਗੱਲ ਕਰਦੇ ਨੇ ਭੱਟ ਜੀ, ਤਾਸ ਭਾਵ ਤੇਰੇ ਗੁਣਾਂ ਨੂੰ ਜਪਦਾ ਹੈ, ਕਿਸ ਤਰੀਕੇ ਦੇ ਨਾਲ। ਦੇਖੋ ਜੀ, ਨਾਮ ਦੇ ਰੂਪ ਦੇ ਵਿੱਚ ਵੀ, ਕਈ ਚੀਜ਼ਾਂ ਦੇ ਵਿੱਚ ਵੀ ਅਸੀਂ ਕਈ ਵਾਰੀ ਨਾ ਕਹਿ ਲਈਏ ਹੁਣ ਜੇ ਆਲਸ ਕਰ ਜਾਂਦੇ ਹਾਂ, ਜਿਵੇਂ ਬਿਲ ਗੇਟ ਦਾ ਇੱਕ ਥੋਟ ਵੀ ਹੈ, ਇਫ ਯੂ ਆਰ ਬੋਰਨ ਪੂਅਰ ਇਟਸ ਨੋਟ ਯੋਰ ਮਿਸਟੇਕ, ਬਟ ਇਫ ਯੂ ਡਾਈ ਪੂਅਰ ਇਟਸ ਯੋਰ ਮਿਸਟੇਕ, ਬਟ ਬਿਕਾਜ਼ ਯੂ ਡਿਡ ਨੋਟ ਵਰਕ, ਯੂ ਆਰ ਸੋ ਦਲਿਦਰੀ ਕਹਿ ਲਓ, ਹੈ ਨਾ, ਆਲਸ ਹੀ ਕੀਤਾ, ਮਿਹਨਤ ਨਹੀਂ ਕੀਤੀ। ਧਰਮ ਦੀ ਦੁਨੀਆਂ ਚ ਵੀ ਕਹਿ ਸਕਦੇ ਹਾਂ, ਵੀ ਆਰ ਸੋ ਮਚ ਕੋਨਸ਼ੀਅਸ, ਸਾਨੂੰ ਬਹੁਤ ਸਮਝ ਹੈ, ਪੈਸਾ ਕਮਾਉਣਾ ਹੈ, ਧਨ ਕਮਾਉਣਾ ਹੈ, ਇਹ ਵੀ ਕਰਨਾ ਹੈ, ਉਹ ਵੀ ਕਰਨਾ ਹੈ, ਬੈਂਕ ਬੈਲੈਂਸ ਵੀ ਚਾਹੀਦਾ ਹੈ, ਫਿਊਚਰ ਦੀ ਬੜੀ ਪਲੈਨਿੰਗ ਕਰ ਲੈਂਦੇ ਹਾਂ ਅਸੀਂ। ਤੇ ਕਈ ਵਾਰੀ ਕੀ ਹੁੰਦਾ, ਜੋ ਐਕਚੁਅਲੀ ਸਭ ਤੋਂ ਮੇਨ ਜ਼ਰੂਰੀ ਚੀਜ਼ ਹੈ ਨਾ, ਉਹ ਮਿਸ ਹੋ ਜਾਂਦੀ ਹੈ। ਤਾਂ ਜੇ ਕਿਤੇ ਰੱਬ ਸਾਨੂੰ ਬਚਪਨ ਤੋਂ ਯਾਦ ਨਹੀਂ ਹੈ ਜਾਂ ਜੰਮਦਿਆਂ ਸਾਨੂੰ ਭੁੱਲਿਆ ਹੈ, ਉਸ ਤਰੀਕੇ ਨਾਲ ਅਸੀਂ ਨਾਮ ਤੋਂ ਗਰੀਬ ਹਾਂ, ਚੰਗੇ ਗੁਣਾਂ ਤੋਂ ਗਰੀਬ ਹਾਂ, ਅੰਦਰ ਦਇਆ ਅੰਦਰ ਨਿਮਰਤਾ ਨਹੀਂ ਹੈ, ਤੇ ਕੋਈ ਗੱਲ ਨਹੀਂ, ਪਰ ਉਸਨੂੰ ਅਸੀਂ ਵਧਾ ਵੀ ਸਕਦੇ ਹਾਂ। ਬਚਪਨ ਚ ਧਨ ਦੌਲਤ ਨਹੀਂ ਹੈ, ਉਹ ਵੀ ਵਧਾਇਆ ਜਾ ਸਕਦਾ ਹੈ, ਜੇ ਕਿਤੇ ਧਰਮ ਦੀ ਦੁਨੀਆਂ ਦੇ ਵਿੱਚ ਅਸੀਂ ਉਸ ਤਰੀਕੇ ਨਾਲ ਗਰੀਬ ਹਾਂ ਕਿ ਗੁਣ ਨਹੀਂ ਨੇ, ਜਿਹੜੇ ਧਰਮ ਦੇ ਗੁਣ ਨੇ, ਦਇਆ ਨਹੀਂ ਹੈ, ਸੇਵਾ ਨਹੀਂ ਹੈ, ਸਿਮਰਨ ਨਹੀਂ ਹੈ, ਬੰਦਗੀ ਨਹੀਂ ਹੈ, ਤੇ ਉਸ ਨੂੰ ਵੀ ਅਸੀਂ ਦੂਰ ਕਰ ਸਕਦੇ ਹਾਂ। ਜੇ ਨਹੀਂ ਕਰ ਸਕਦੇ ਤੇ ਫਿਰ ਇਹ ਸਾਡੀ ਮਿਸਟੇਕ ਹੈ, ਸਾਨੂੰ ਆਜ਼ਾਦੀ ਦਿੱਤੀ ਹੈ ਗੁਰੂ ਨੇ, ਇਹ ਜੀਵਨ ਦਿੱਤਾ ਹੈ, ਇਸ ਤੋਂ ਵੱਡਾ ਗਿਫਟ ਹੋ ਹੀ ਕੀ ਸਕਦਾ ਹੈ। ਜਦੋਂ ਕਿਤੇ ਸਿਰ ਦੇ ਉੱਪਰ ਕੋਈ ਬੰਦੂਕ ਰੱਖ ਦੇਵੇ ਨਾ, ਤੇ ਬੰਦਾ ਕਹਿੰਦਾ ਜੋ ਲੈਣਾ ਸਭ ਲੈ ਲੈ, ਜੋ ਕਮਾਇਆ ਸਭ ਲੈ ਲੈ, ਜਾਨ ਬਖਸ਼ੀ ਕਰੋ। ਜਿਵੇਂ ਸਿਕੰਦਰ ਨੇ ਵੀ ਮਰਨ ਲੱਗੇ ਕਹਿ ਦਿੱਤਾ ਸੀ ਵੀ ਮੇਰੀ ਸਾਰੀ ਜਾਇਦਾਦ ਧਨ ਦੌਲਤ ਲੈ ਲਓ, ਮੈਨੂੰ 4 ਦਿਨ ਦੀ ਜ਼ਿੰਦਗੀ ਦੇ ਦਿਓ, ਤੇ ਹਕੀਮਾਂ ਨੇ ਕਿਹਾ 4 ਸਾਹ ਨਹੀਂ ਦੇ ਸਕਦੇ, 4 ਦਿਨ ਤੇ ਬਹੁਤ ਵੱਡੇ, ਬੋਰਨ ਪੂਅਰ ਇਟਸ ਓਕੇ, ਨਹੀਂ ਨੇ ਰੱਬੀ ਗੁਣ ਅਜੇ ਓਕੇ, ਪਰ ਅਸੀਂ ਮਿਹਨਤ ਵੀ ਨਹੀਂ ਕਰ ਰਹੇ ਉਹਨਾਂ ਗੁਣਾਂ ਨੂੰ ਕਮਾਣ ਦੇ, ਫਿਰ ਕਿਤੇ ਸਾਨੂੰ ਵੀ ਸੋਚਣਾ ਪਏਗਾ। ਕੱਲ ਸਹਾਰ ਤਾਸ ਗੁਣ ਜੰਪ ਹੈ, ਇਹ ਕੱਲ ਜਿਹੜਾ ਹੈ ਇਹ ਤੇਰੇ ਗੁਣਾਂ ਨੂੰ ਜਪਦਾ ਹੈ। ਚੰਪੋ ਗੁਣ ਬਿਮਲ ਸੁਜਨ ਜਨ ਕੇਰੇ, ਸੁਜਨ ਜਨ ਕਹਿਣਾ ਹੈ, ਜਨ ਨਹੀਂ ਕਹਿਣਾ, ਜੇ ਅਸੀਂ ਕਵਾਂਗੇ ਸੁਜਨ, ਸੁਜਨ ਮੀਨਸ ਸਵੈਲਿੰਗ, ਸੋ ਜਨ, ਜਨ ਮੀਨਸ ਦਾਸ, ਸੇਵਕ, ਸੋਹਣਾ ਦਾਸ, ਚੰਗਾ ਦਾਸ, ਚੰਗਾ ਸੇਵਕ। ਜੰਪੋ ਗੁਣ ਬਿਮਲ, ਉਸ ਨਿਰਮਲ ਦੇ ਗੁਣਾਂ ਨੂੰ ਗਾਓ। ਗੁਰੂ ਸਾਹਿਬ ਗਾ ਰਹੇ ਨੇ, ਸਾਨੂੰ ਦੱਸ ਰਹੇ ਨੇ ਉਹਨਾਂ ਦੇ ਜੀਵਨ ਦੇ ਬਾਰੇ। ਸੁਜਨ ਜਨ ਕੇਰੇ ਅਮੈ ਨਾਮ ਜਾ ਕੋ ਫੁਰਿਆ, ਕਹਿੰਦੇ ਜੰਪੋ ਗੁਣ ਬਿਮਲ, ਉਹਦੇ ਗੁਣਾਂ ਨੂੰ ਗਾ ਰਹੇ ਨੇ। ਹੁਣ ਕਿਤੇ ਦਰਿਦਰੀ ਅਸੀਂ ਹੋ ਸਕਦੀ ਹੈ ਸਾਡੇ ਅੰਦਰ ਵੀ, ਕਿਤੇ ਰੱਬ ਨਾ ਚੇਤੇ ਹੋਵੇ ਤੇ ਵਧਾ ਵੀ ਸਕਦੇ ਹਾਂ, ਹੁਣ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ।
ਵੀ ਗੁਰੂ ਰਾਮਦਾਸ ਮਹਾਰਾਜ ਉਸ ਤੇ ਗੁਣਾਂ ਨੂੰ ਗਾ ਕੇ ਅੰਦਰ ਨਾਮ ਦੇ ਦੌਲਤ ਕਹਿ ਲਓ ਤੇ ਵਧਾ ਰਹੇ ਨੇ। ਤੋ ਇਸ ਕਰਕੇ ਸੁਜਨ ਜਨ ਕੇਰੇ ਕਹਿੰਦੇ ਮੈਂ ਵੀ ਤੁਹਾਡੇ ਗੁਣਾਂ ਨੂੰ ਗਾ ਰਿਹਾ, ਕਿਉਂ? ਤੁਸੀਂ ਬੜੇ ਸੋਹਣੇ ਜਨ ਹੋ, ਸੋਹਣੇ ਦਾਸ ਹੋ। ਦੇਖੋ ਜੀ, ਇਕੱਲਾ ਦਾਸ ਤੇ ਕਹਿਣਾ ਤੇ ਕਵਾਣਾ ਬੜਾ ਸੌਖਾ ਹੈ। ਥਾਂ ਥਾਂ ਤੇ ਅਸੀਂ ਆਪ ਹੀ ਕਹਿ ਦਿੰਦੇ ਕਈ ਵਾਰੀ ਦਾਸ ਹਾਂ ਜੀ, ਦਾਸ ਹਾਂ ਜੀ। ਕਹਿਣਾ ਕਵਾਣਾ ਤੇ ਸੌਖਾ ਹੈ, ਪਰ ਐਕਚੁਅਲੀ ਉਸ ਹਾਲਤ ਤੇ ਪਹੁੰਚਣਾ ਕਈ ਵਾਰੀ ਹੋ ਜਾਂਦਾ ਹੈ ਔਖਾ। ਬੜੇ ਵਿਕਾਰ ਨੇ ਜੀ, ਔਰ ਹੈਗੇ ਵੀ ਬੜੇ ਸੂਖਮ ਨੇ ਸਭ। ਸੋ ਕਹਿ ਲਈਏ ਵੀ ਬਹੁਤ ਬਾਰੀਕ, ਪਤਾ ਹੀ ਨਹੀਂ ਲੱਗਦਾ ਕਦੋਂ ਹਉਮੈ ਆ ਜਾਂਦੀ। ਬਹੁਤ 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 ਬਰੀਕ ਹੈ, ਪਤਾ ਹੀ ਨਹੀਂ ਲੱਗਦਾ। ਸੋ ਜਨ ਜਨ ਕੇਰੇ ਭਾਈ, ਜਪੋ ਗੁਣ ਬਿਮਲ ਸੁਜਨ ਜਨ ਕੇਰੇ, ਵੀ ਤੇਰੇ ਗੁਣਾਂ ਨੂੰ ਗਾ ਰਹੇ ਹਾਂ, ਸੋਹਣੇ ਦਾਸ ਤੇਰੇ, ਸੋਹਣੇ ਜਨ, ਸੋਹਣੇ ਤੈਨੂੰ ਯਾਦ ਕਰਨ ਵਾਲੇ। ਜਨ ਦੇ ਅਰਥ ਹੁੰਦੇ ਨੇ ਦਾਸ, ਜਨ ਦੇ ਅਰਥ ਹੁੰਦੇ ਨੇ ਸੇਵਕ, ਸੇਵਾਦਾਰ। ਤੇਰੇ ਜਨ, ਤੇਰੇ ਪਿਆਰੇ, ਤੇਰੇ ਦਾਸ, ਤੈਨੂੰ ਯਾਦ ਕਰਨ ਵਾਲੇ, ਸੋਹਣੇ ਜਨ ਤੈਨੂੰ ਯਾਦ ਕਰਨ ਵਾਲੇ। ਅਮੇ ਨਾਮ ਜਾਕਵ ਫੁਰਿਆ, ਕਹਿੰਦੇ ਮੈਂ ਗੁਣ ਗਾ ਰਿਹਾ ਹਾਂ ਗੁਰੂ ਰਾਮਦਾਸ ਜੀ ਦੇ, ਕਿਉਂਕਿ ਉਹ ਉਹਨਾਂ ਚ ਨੇ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਸੋਹਣੇ ਜਨ। ਕਿਉਂ ਸੋਹਣੇ? ਕਿਉਂ? ਅਮੇ ਨਾਮ ਜਾਕਵ ਫੁਰਿਆ, ਕਿਉਂਕਿ ਅੰਦਰੋਂ ਜਿਹੜਾ ਹੈ ਉਹ ਨਾਮ ਫੁਰਿਆ ਹੈ, ਨਾਮ ਦੀ ਦਾਤ ਤੈਨੂੰ ਮਿਲੀ ਹੈ ਅੰਦਰੋਂ। ਗੁਰੂ ਸਾਹਿਬ ਤੁਹਾਡੇ ਅੰਦਰੋਂ ਉਹ ਨਾਮ ਦੀ ਦਾਤ ਚੱਲ ਰਹੀ ਹੈ, ਨਾਮ ਚੱਲ ਰਿਹਾ ਹੈ। ਜਿਹੜਾ ਫੁੱਲ ਜਾਂ ਜਿਹੜਾ ਬੀਜ ਫਲ ਤੱਕ ਪਹੁੰਚ ਜਾਵੇ ਤੇ ਮੈਕਸੀਮਮ ਇਹੀ ਹੈ ਉਹਦੇ ਲਈ ਇੱਕ ਉਪਲਬਧੀ। ਤਾਂ ਅਸੀਂ ਵੀ ਬੀਜ ਵਰਗੇ ਹਾਂ, ਫਲ ਤੱਕ ਪਹੁੰਚਣਾ ਹੈ। ਅਮੇ ਨਾਮ ਜਾਕੋ ਫੁਰਿਆ, ਤੇ ਤੁਹਾਡੇ ਅੰਦਰੋਂ ਪਰਮਾਤਮਾ ਬੋਲਦਾ ਹੈ, ਤੁਹਾਡੇ ਅੰਦਰੋਂ ਪਰਮਾਤਮਾ ਦੇ ਦਰਸ਼ਨ ਦਿਦਾਰੇ ਹੁੰਦੇ ਨੇ, ਤੁਹਾਡੇ ਅੰਦਰੋਂ ਪਰਮਾਤਮਾ ਸਾਨੂੰ ਦਿਖਾਈ ਦਿੰਦਾ ਹੈ। ਇਸ ਲਈ ਗੁਰੂ ਤੈਨੂੰ ਨਮਸਕਾਰ ਹੈ। ਹੁਣ ਇੱਥੇ ਜਿਹੜਾ ਅਸੀਂ ਪੜਿਆ ਵੀ ਸੁਜਨ ਜਨ ਕੇਰੇ, ਸੋਹਣੇ ਜਨ, ਹੁਣ ਕਈ ਸੋਹਣੇ ਨਹੀਂ ਵੀ ਹੁੰਦੇ। ਉਹਦੀ ਉਦਾਹਰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਬੋਲਾਂ ਦੇ ਵਿੱਚੋਂ ਆਪਾਂ ਥੋੜੀ ਜਿਹੀ ਉਦਾਹਰਨ ਲਈਏ। ਮਹੱਲਾ ਤੀਜੇ ਦੇ ਅੰਦਰ ਇਹ ਦੋ ਸਲੋਕ ਆਉਂਦੇ ਨੇ, ਵਾਰ ਦੇ ਵਿੱਚ ਹੈ, ਉਹਦੇ ਵਿੱਚ ਦੋ ਸਲੋਕ ਨੇ ਵਾਰ ਦੇ, ਦੋਵਾਂ ਦੇ ਉੱਤੇ ਮਹੱਲਾ ਤੀਜਾ ਹੈਡਿੰਗ ਆਉਂਦੀ ਹੈ। ਤੋ ਸੋਹਣੇ ਜਨ ਜੇ ਕਹਿਣਾ ਪਿਆ ਤੇ ਕਈ ਹੋ ਸਕਦਾ ਹੈ ਸੋਹਣੇ ਨਾ ਵੀ ਹੋਣ, ਤੇ ਉਹ ਕੈਸੇ ਹੁੰਦੇ ਨੇ? ਹੁਣ ਬਾਹਰੀ ਲੁੱਕ ਦੀ ਨਹੀਂ ਗੱਲ ਸਿਰਫ, ਹੁਣ ਬਾਹਰੀ ਲੁੱਕ ਨੂੰ ਜੇ ਸੋਹਣਾ ਜਨ ਬਣਾ ਲਈਏ ਤੇ ਕੀ ਹੁੰਦਾ ਹੈ ਉਹ ਵੀ ਆਪਾਂ ਪੜ੍ਹ ਲਈਏ। ਗੁਰੂ ਅਮਰਦਾਸ ਜੀ ਦੇ ਬੋਲ, ਮੈਂ ਜਾਣਿਆ ਵਡਹੰਸ ਹੈ ਤਾਂ ਮੈਂ ਕੀਆ ਸੰਗ। ਗੁਰੂ ਅਮਰਦਾਸ ਜੀ ਕਹਿੰਦੇ ਮੈਂ ਵੇਖਿਆ ਬਈ ਇਹਤੇ ਕੋਈ ਹੰਸ ਹੈ, ਉਹਦੇ ਕੋਲ ਜਾ ਕੇ ਬਹਿ ਜਾਓ, ਨੇੜੇ ਜਾ ਕੇ ਬੈਠੇ ਆਪਾਂ, ਹੰਸ ਹੈ, ਚਿੱਟੇ ਜੇ ਕੱਪੜੇ, ਸੋਹਣੇ ਜੇ ਬੋਲ, ਬੜੀ ਨਿਮਰਤਾ ਦਿਖੀ, ਕਿਤੇ ਲੱਗਿਆ ਰੱਬ ਨਾਲ ਜੁੜੀ ਰੂਹ ਹੈ, ਇਹਤੇ ਇਹਦੀ ਸੰਗਤ ਕਰਨੀ ਚਾਹੀਦੀ ਹੈ, ਕੁਝ ਭਲਾ ਹੋਏਗਾ ਸਾਡਾ। ਸੰਗ ਵੀ ਉਹੀ ਕਰੇਗਾ ਜਿਹਦੇ ਅੰਦਰ ਥੋੜੀ ਜਿਹੀ ਤੜਪ ਹੋਏਗੀ, ਕੁਛ ਲੱਭ ਰਿਹਾ ਹੋਏਗਾ, ਵਰਨਾ ਬਾਕੀ ਨੂੰ ਤੇ ਇਟ ਡਜ਼ਨਟ ਕੇਅਰ ਔਰ ਡੋਨਟ ਮਾਈਂਡ, ਜੋ ਹੋ ਰਿਹਾ ਠੀਕ ਹੈ, ਪਰ ਜਿਹਨੂੰ ਥੋੜੀ ਜਿਹੀ ਖਿੱਚ ਹੈ, ਕੁਛ ਚਾਹੀਦਾ ਹੈ ਰਸ, ਤਾਂ ਸੋਚੇਗਾ ਵੀ ਚਲੋ ਕਿਤੇ ਚੰਗਿਆਂ ਦਾ ਸੰਗ ਕਰ ਲਈਏ। ਤਾਂ ਗੁਰੂ ਅਮਰਦਾਸ ਜੀ ਸਾਨੂੰ ਸਮਝਾਉਂਦੇ ਨੇ, ਮੈਂ ਜਾਣਿਆ ਵਡਹੰਸ ਹੈ, ਕਹਿੰਦੇ ਮੈਂ ਜਾਣਿਆ ਵਡਹੰਸ, ਬੜਾ ਸੋਹਣਾ, ਇਹ ਤੇ ਰੱਬ ਦਾ ਪਿਆਰਾ ਹੀ ਹੈ ਪੱਕਾ, ਤਾਂ ਮੈਂ ਕੀ ਆ ਸੰਗ, ਫਿਰ ਆਪਾਂ ਉਹਦੇ ਨੇੜੇ ਨੇੜੇ, ਵੀ ਇਹਦੇ ਤੋਂ ਬੜਾ ਕੁਝ ਸਿੱਖਣ ਨੂੰ ਮਿਲੇਗਾ, ਤੇ ਜਦੋਂ ਕਿਸੇ ਦੇ ਨੇੜੇ ਜਾਓ ਤੇ ਫਿਰ ਜ਼ਿਆਦਾ ਟਾਈਮ ਤੱਕ ਕਹਿ ਲਓ ਵੀ ਦਿਖਾਵਾ ਹੁੰਦਾ ਵੀ ਨਹੀਂ, ਪਰ ਅਸਲੀ ਚੀਜ਼ ਵੀ ਬਾਹਰ ਆਉਂਦੀ। ਜੇ ਜਾਣਾ ਬਗ ਬਪੁੜਾ ਤਾਂ ਜਨਮ ਨਾ ਦਿੰਦੀ ਹੈ ਅੰਗ, ਕਹਿੰਦੇ ਜੇ ਪਤਾ ਹੁੰਦਾ ਬਈ ਇਹ ਤੇ ਜਿਹੜਾ ਹੰਸ ਲੱਗ ਰਿਹਾ ਇਹ ਤੇ ਨਿਕਲਿਆ ਬਗਲਾ, ਬਗਲਾ ਕੀ ਕਰਦਾ ਕਹਿੰਦੇ ਸਮਾਧੀ ਲਗਾ ਲੈਂਦਾ ਹੈ, ਪਾਣੀ ਦੇ ਵਿੱਚ ਖੜੋ ਜਾਂਦਾ ਹੈ, ਤੇ ਮੱਛੀਆਂ ਨੂੰ ਲੱਗਦਾ ਵੀ ਇਹ ਤੇ ਕੋਈ ਸੰਤ ਹੈ, ਤੇ ਜਿਵੇਂ ਮੱਛੀ ਪਹੁੰਚੀ ਨੇੜੇ ਤੇ ਬਗਲਾ ਜਿਹੜਾ ਫਿਰ ਮੱਛੀ ਜਿਹੜਾ ਖਾ ਲੈਂਦਾ, ਲੈ ਜਾਂਦਾ ਮੱਛੀ, ਚੱਕ ਲੈਂਦਾ। ਸੋਚਿਆ ਤੇ ਇਹ ਸੀ ਵੀ ਕਿਤੇ ਬੜੇ ਧਾਰਮਿਕ ਨੇ, ਅੱਜ ਵੇਖਦੇ ਹਾਂ ਅਸੀਂ ਕਈ ਜਿਹਨਾਂ ਨੂੰ ਲੋਕੀ ਰੱਬ ਦੇ ਸਮਾਨ ਹੀ ਪੂਜੀ ਜਾਂਦੇ ਸੀ, ਵੀ ਇਹ ਤੇ ਜੀ ਸਾਧੂ ਸੰਤ ਹੈ ਜੀ, ਬੜੇ ਤਰ੍ਹਾਂ ਦੇ ਉਹਨਾਂ ਦੇ ਕੇਸ ਨੇ, ਦੁਰਾਚਾਰ ਦੇ ਕੇਸ, ਚੋਰੀ ਕਤਲ ਦੇ ਕੇਸ, ਜੇਲ੍ਹਾਂ ਚ ਬੰਦ ਨੇ ਕਈ, ਕਹਿੰਦੇ ਘੁਆਂਦੇ ਸੰਤ ਇੰਡੀਆ ਦੇ ਵਿੱਚ। ਤੋ ਗੁਰੂ ਸਾਹਿਬ ਸਾਨੂੰ ਵਾਰ ਵਾਰ ਨਾ ਆਗਾਹ ਕਰਦੇ ਨੇ, ਵਾਰ ਵਾਰ ਸਮਝਾਉਂਦੇ ਨੇ ਵੀ ਇੱਧਰ ਉੱਧਰ ਦੇ ਐਵੇਂ ਚੱਕਰਾਂ ਚ ਨਾ ਪਏ। ਹੁਣ ਸਾਨੂੰ ਜਦੋਂ ਗੁਰੂ ਦੇ ਹੀ ਦਿੱਤਾ ਹੈ ਸ਼ਬਦ ਗੁਰੂ, ਤੇ ਫਿਰ ਵੀ ਜੇ ਅਸੀਂ ਇੱਧਰ ਉੱਧਰ ਭੱਜੀਏ, ਠੀਕ ਹੈ, ਸਮਝਣ ਸਮਝਾਉਣ ਲਈ ਸਾਨੂੰ ਜ਼ਰੂਰਤ ਹੁੰਦੀ ਹੈ, ਕਈ ਵਾਰੀ ਅਰਥਾਂ ਦੀ ਜ਼ਰੂਰਤ ਹੁੰਦੀ ਹੈ,
ਪਰ ਧਿਆਨ ਰਵੇ ਗੁਰੂ ਸਾਡਾ ਗੁਰੂ ਗ੍ਰੰਥ ਸਾਹਿਬ ਜਿਹੜਾ ਉਹਦੇ ਤੋਂ ਤੋੜੇ ਆਪਣੇ ਨਾਲ ਜੋੜੇ ਉਹ ਗੁਰੂ ਕੈਸਾ ਗੁਰੂ ਅਮਰਦਾਸ ਜੀ ਹੁਣ ਅਸੀਂ ਬੋਲ ਪੜ ਰਹੇ ਹਾਂ ਔਰ ਗੁਰੂ ਅਮਰਦਾਸ ਜੀ ਦੇ ਕੋਲ ਜਦੋਂ ਗੁਰੂ ਰਾਮਦਾਸ ਜੀ ਜਾ ਰਹੇ ਨੇ ਤੂੰ ਵੀ ਨਾਮ ਨਾਲ ਹੀ ਜੋੜ ਰਹੇ ਨੇ ਖੈਰ ਹੰਸਾਂ ਵੇਖ ਤਰੰਗਦਿਆਂ ਬੱਗਾਂ ਵੀ ਆਇਆ ਚਾਓ ਡੁੱਬ ਮੂਏ ਬਗ ਬੱਪੂੜੇ ਸਿਰ ਤਲ ਉੱਪਰ ਪਾਓ। ਕਹਿੰਦੇ ਜਦੋਂ ਹੰਸਾਂ ਨੂੰ ਵੇਖਿਆ ਵੀ ਕਿਤੇ ਉਹ ਡੁਬਕੀਆਂ ਲਾ ਰਹੇ ਨੇ ਸਿਰ ਥੱਲੇ ਪੈਰ ਉੱਤੇ ਘੁੰਮ ਫਿਰ ਰਹੇ ਨੇ ਤੇ ਬਗਲਿਆਂ ਨੇ ਸੋਚਿਆ ਆਪਾਂ ਵੀ ਐਕਟਿੰਗ ਕਰ ਲੈਂਦੇ ਜਿਵੇਂ ਇਹ ਕਰ ਰਹੇ ਨੇ ਆਪਾਂ ਵੀ ਕਰ ਲੈਂਦੇ ਲੋਕਾਂ ਨੂੰ ਲੱਗੂਗਾ ਇਹੀ ਹੰਸ ਨੇ ਤੇ ਜਦੋਂ ਉਹਨਾਂ ਨੇ ਕੀਤਾ ਹੁਣ ਹੰਸ ਇਜ਼ ਹੰਸ। ਬੱਗਾਂ ਨੇ ਕਹਿੰਦੇ ਜਦੋਂ ਐਕਟਿੰਗ ਕਰਨ ਦੀ ਕੋਸ਼ਿਸ਼ ਕੀਤੀ ਤੇ ਹੋਇਆ ਕਿ ਸਿਰ ਤਲ ਸਿਰ ਆ ਗਿਆ ਤਲ ਤੇ ਤਲ ਮੀਨਸ ਥੱਲੇ ਤੇ ਲੱਤਾਂ ਹੋ ਗਈਆਂ ਉੱਪਰ ਤੇ ਕਹਿੰਦੇ ਉੱਥੇ ਡੁੱਬ ਗਏ ਬਗਲੇ। ਜਦੋਂ ਅਸਲ ਦੇ ਵਿੱਚ ਕੋਈ ਸੰਤ ਹੈ ਕੋਈ ਸੋਚੇ ਮੈਂ ਕਾਪੀ ਕਰ ਲਾਂਗਾ ਉਹ ਫਿਰ ਅੱਜ ਨਹੀਂ ਤੇ ਕੱਲ ਸਮਝਿਆ ਹੀ ਜਾਂਦਾ ਹੈ ਉਹ ਫਿਰ ਡੁੱਬਣ ਵਾਲੀ ਗੱਲ ਹੋ ਜਾਂਦੀ ਹੈ ਆਪ ਵੀ ਡੁੱਬਦਾ ਬਾਕੀਆਂ ਨੂੰ ਵੀ ਡੁੱਬਦਾ। ਉਹਨਾਂ ਤੋਂ ਬਚੀਏ ਤੋ ਇਸੇ ਲਈ ਸੋਹਣੇ ਜਨਾਂ ਦੀ ਤਾਰੀਫ ਕਰਦੇ ਨੇ ਵੀ ਜਿਹੜਾ ਬਗਲਾ ਨਹੀਂ ਜਿਹੜਾ ਅਸਲ ਚ ਹੰਸ ਹੈ ਉਹ ਲੱਭ ਗਿਆ ਤੇ ਫਿਰ ਖੁਸ਼ ਹੁੰਦੇ ਨੇ। ਜੰਪੋ ਗੁਣ ਬਿਮਲ ਸੁਜਨ ਜਨ ਕੇਰੇ ਵੀ ਸੋਹਣੇ ਜਨ ਤੇਰੇ ਅਮੇ ਨਾਮ ਜਾਕੋ ਫੁਰਿਆ। ਅਸਲ ਦੇ ਵਿੱਚ ਅੰਮ੍ਰਿਤ ਦਾ ਨਾਮ ਫੁਰਿਆ ਹੈ ਔਰ ਜਿਹੜਾ ਸਿਰਫ ਪਹਿਰਾਵਾ ਹੰਸ ਦਾ ਬਣਾ ਲਏਗਾ ਮੈਂ ਜਾਣਿਆ ਵੱਡਾ ਹੰਸ ਹੈ ਲੋਕਾਂ ਨੇ ਜਾਣ ਲਿਆ ਲੋਕਾਂ ਨੇ ਤਾਰੀਫ ਕਰਤੀ ਪਰ ਐਂਡ ਤੇ ਹੋਣਾ ਕੀ ਹੈ ਸਿਰ ਤਲ ਉੱਪਰ ਪਾਓ ਵੀ ਸਿਰ ਥੱਲੇ ਤੇ ਲੱਤਾਂ ਉੱਪਰ ਨੇ ਕਹਿੰਦੇ ਬਗਲਿਆਂ ਦੀਆਂ ਡੁੱਬ ਗਏ ਨੇ ਪਾਣੀ ਚ ਹੁਣ ਬਾਹਰ ਨਹੀਂ ਆਇਆ ਜਾ ਰਿਹਾ ਉਹੀ ਹਾਲ ਸਾਡਾ ਹੋ ਜਾਣਾ ਹੈ ਡੁੱਬਾਂਗੇ ਤੰਗ ਹੋਵਾਂਗੇ ਪਰੇਸ਼ਾਨ ਹੋਵਾਂਗੇ। ਬਾਹਰ ਦਾ ਪਹਿਰਾਵਾ ਜਰਾ ਸੌਖਾ ਹੈ ਤੇ ਬੰਦਾ ਸੋਚਦਾ ਚਲੋ ਇਹ ਅਡਾਪਟ ਕਰ ਲਈਏ ਅੰਦਰ ਦਾ ਕਿਹੜਾ ਕੋਈ ਵੇਖਦਾ ਪਰ ਗੱਲ ਇੱਥੇ ਮੁੱਕਣੀ ਨਹੀਂ ਮਿਹਨਤ ਕਰਨੀ ਪੈਣੀ ਦਰਿੱਦਰ ਮੁਕਾਉਣਾ ਪੈਣਾ ਆਲਸ ਛੱਡਣਾ ਪੈਣਾ ਉਹ ਗਰੀਬੀ ਜਿਹੜੀ ਹੈ ਨਾ ਫਿਰ ਹੀ ਦੂਰ ਹੋਣੀ। ਖੈਰ ਇਨ ਸਤਿਗੁਰ ਸੇਵ ਸ਼ਬਦ ਰਸ ਪਾਇਆ ਨਾਮ ਨਿਰੰਜਨ ਉਰ ਤਰਿਆ ਉਰ ਫਿਰ ਹਿਰਦਾ ਜਿੱਥੋਂ ਗੱਲ ਆਰੰਭ ਹੋਈ ਸੀ। ਇਨ ਸਤਿਗੁਰ ਸੇਵ ਸੱਚੇ ਗੁਰੂ ਦੀ ਗੁਰੂ ਰਾਮਦਾਸ ਜੀ ਨੇ ਸੇਵਾ ਕੀਤੀ ਤੇ ਸੇਵਾ ਕੀ ਕੀਤੀ ਸ਼ਬਦ ਰਸ ਪਾਇਆ ਗੁਰੂ ਅਮਰਦਾਸ ਜੀ ਨੇ ਸ਼ਬਦ ਦੇ ਨਾਲ ਜੋੜਿਆ ਤੇ ਜਦੋਂ ਸ਼ਬਦ ਜਪਿਆ ਤੇ ਗੁਰੂ ਰਾਮਦਾਸ ਜੀ ਰਸ ਨਾਲ ਭਰ ਗਏ ਤੇ ਜਦੋਂ ਰਸ ਨਾਲ ਭਰੇ ਸ਼ਬਦ ਨਾਲ ਜੁੜੇ ਨਾਮ ਨਿਰੰਜਨ ਉਰ ਤਰਿਆ ਤੇ ਜਦੋਂ ਸ਼ਬਦ ਨਾਲ ਜੁੜੇ ਤੇ ਉਹ ਜਿਹੜਾ ਨਾਮ ਸੀ ਨਾ ਉਹਨੇ ਚਮਤਕਾਰ ਕੀਤਾ ਉਹਨੇ ਕਮਾਲ ਕੀਤਾ ਉਹ ਜਿਹੜਾ ਨਿਰੰਜਨ ਸੀ ਨਾ ਨਿਰਅੰਜਨ ਜਿਹਨੂੰ ਮਹਿਲਾ ਕੀਤਾ ਹੀ ਨਹੀਂ ਜਾ ਸਕਦਾ ਪਰਮਾਤਮਾ ਕਹਿੰਦੇ ਉਹ ਫਿਰ ਤੁਹਾਡੇ ਹਿਰਦੇ ਚ ਆ ਗਿਆ। ਉਰ ਧਰਿਆ ਉਰ ਹਿਰਦਾ ਉਰ ਦਿਲ ਹਿਰਦਾ ਹਿਰਦਾ ਵੀ ਕਹਿ ਲੈਂਦੇ ਨੇ ਹਿਰਦਾ ਵੀ ਕਹਿ ਲੈਂਦੇ ਨੇ ਉਰ ਵੀ ਕਹਿ ਲੈਂਦੇ ਨਾਮ ਨਿਰੰਜਨ ਉਰ ਧਰਿਆ ਫਿਰ ਉਹ ਨਾਮ ਦੇ ਨਾਲ ਕੀ ਹੋਇਆ ਉਹ ਜਿਹੜਾ ਨਿਰੰਜਨ ਸੀ ਨਾ ਉਹ ਜਿਹੜਾ ਪਰਮਾਤਮਾ ਸੀ ਨਾ ਉਹ ਹਿਰਦੇ ਦੇ ਵਿੱਚ ਆ ਗਿਆ। ਹਰ ਨਾਮ ਰਸਿਕ ਹਰਿ ਨਾਮ ਦਾ ਰਸ ਸਾਰਿਆਂ ਦੇ ਆਪੋ ਆਪਣੇ ਟੇਸਟ ਨੇ ਜੀ ਕਿਸੇ ਨੂੰ ਕਿਹੜੀ ਚੀਜ਼ ਚੰਗੀ ਲੱਗਦੀ ਕਿਸੇ ਨੂੰ ਕਿਹੜੀ ਚੀਜ਼ ਚੰਗੀ ਲੱਗਦੀ ਹੈ ਕਿਸੇ ਦੀ ਕੋਈ ਸਬਜ਼ੀ ਫੇਵਰੇਟ ਹੁੰਦੀ ਹੈ ਤੇ ਦੂਜਾ ਕਹਿੰਦਾ ਮੈਨੂੰ ਤੇ ਦਿਖਾਓ ਵੀ ਨਾ ਕੋਈ ਕਹਿੰਦਾ ਜੀ ਭਿੰਡੀ ਦੀ ਸਬਜ਼ੀ ਸਭ ਤੋਂ ਸਵਾਦ ਤੇ ਕੋਈ ਕਹਿੰਦਾ ਭਿੰਡੀ ਇਹਦੀ ਕੋਈ ਖਾਣ ਵਾਲੀ ਸਬਜ਼ੀ ਹਨ ਵੱਖੋ ਵੱਖਰੇ ਟੇਸਟ ਭਾਵੇਂ ਉਹ ਵੈਜੀਟੇਰੀਅਨ ਹੋਣ ਜਾਂ ਵੱਖੋ ਵੱਖਰੇ ਤਰੀਕੇ ਦੇ ਫੂਡ ਨੇ। ਖੈਰ ਤੋ ਹਰ ਨਾਮ ਰਸਕ ਕਹਿੰਦੇ ਹਰੀ ਦੇ ਨਾਮ ਦਾ ਰਸ ਹੈ ਤੁਹਾਨੂੰ ਸਾਨੂੰ ਹਰੀ ਦੇ ਨਾਮ ਦਾ ਹੀ ਰਸ ਨਹੀਂ ਆਉਂਦਾ ਬਾਕੀ ਸਾਰੇ ਸਾਡੇ ਟੇਸਟ ਬਰਡਸ ਜਿਹੜੇ ਨੇ ਨਾ ਉਹ ਠੀਕ ਨੇ। ਕਦੀ ਕਦਾਈ ਹੀ ਆਉਂਦਾ ਹੈ ਕਦੀ ਅਸੀਂ ਪੜ੍ਹਦੇ ਹਾਂ ਬਾਣੀ ਜਪਜੀ ਸਾਹਿਬ ਆਹ ਆਨੰਦ ਆਇਆ ਅਸੀਂ ਆਪ ਹੀ ਕਹਿ ਦਿੰਦੇ ਹਾਂ ਹਨਾ ਤੋ ਕਦੀ ਕਦਾਈ ਜਿਹੜਾ ਹੈ ਅਸੀਂ ਰਸ ਨਾਲ ਭਰਦੇ ਹਾਂ ਪਰ ਗੁਰੂ ਰਾਮਦਾਸ ਜੀ ਹਰਨਾਮ ਰਸਕ ਤੁਹਾਨੂੰ ਹਰੀ ਦੇ ਨਾਮ ਦਾ ਰਸ ਆਉਂਦਾ ਹੈ ਗੋਬਿੰਦ ਗੁਣ ਗਾਹਕ ਤੇ ਤੁਸੀਂ ਗੋਬਿੰਦ ਦੇ ਗੁਣਾਂ ਦੇ ਗਾਹਕ ਹੋ ਤੁਹਾਨੂੰ ਚਾਹੀਦੇ ਨੇ ਗੁਣਾਂ ਵਾਲੇ ਲੋਕ ਤੁਸੀਂ ਗੋਬਿੰਦ ਦੇ ਗੁਣ ਆਪਣੇ ਵਿੱਚ ਲਿਆ ਰਹੇ ਹੋ ਗੋਬਿੰਦ ਦੇ ਗੁਣਾਂ ਦੇ ਗਾਹਕ ਕੋਈ ਔਗਣਾਂ ਦੇ ਗਾਹਕ ਨੇ ਕੋਈ ਗੁਣਾਂ ਦੇ ਗਾਹਕ ਨੇ ਤੇ ਤੁਸੀਂ ਗੁਣ ਇਕੱਠੇ ਕਰ ਰਹੇ ਹੋ ਚਾਹਕ ਚਾਹੁੰਦੇ ਹੋ ਔਰ ਕੈਸਾ ਹੈ ਜੀਵਨ ਤੱਤ ਸਮਤ ਸਰੇ ਤੇ ਤੱਤ ਕੀ ਹੈ ਸਮਤ ਭਾਵ ਆਲ ਆਰ ਵਨ ਸਾਰੇ ਜਿਹੜੇ ਨੇ ਤੁਹਾਨੂੰ ਇੱਕੋ ਵਰਗੇ ਨਜ਼ਰ ਆਉਂਦੇ ਨੇ ਇਹ ਰੱਬੀ ਗੁਣ ਸਭ ਮਹਿ ਜੋਤ ਜੋਤ ਹੈ ਸੋਏ ਸਾਰਿਆਂ ਚ ਇੱਕੋ ਜੋਤ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਰੱਬੀ ਗੁਣ ਤੁਹਾਡੇ ਚ ਪੈਦਾ ਨੇ ਤੋ ਇਸ ਲਈ ਕਹਿੰਦੇ ਹਨ ਕਵ ਕਲ ਠਕੁਰ ਹਰਦਾਸ ਤਨੇ ਗੁਰ ਅਮ ਗੁਰ ਰਾਮਦਾਸ ਸਾਰੇ ਅਪਰ ਪਰੇ ਕਹਿੰਦੇ ਹਰਿਦਾਸ ਜੀ ਪਿਤਾ ਜੀ ਦਾ ਨਾਮ ਹੈ ਗੁਰੂ ਰਾਮਦਾਸ ਜੀ ਦੇ ਤੋ ਕਹਿੰਦੇ ਹਰਿਦਾਸ ਜੀ ਦੇ ਜਿਹੜੇ ਸਪੁੱਤਰ ਨੇ ਇਹ ਤੇ ਖਾਲੀ ਹੋ ਚੁੱਕੇ ਸਮੁੰਦਰਾਂ ਨੂੰ ਵੀ ਸਮੁੰਦਰ ਦੀ ਤਰ੍ਹਾਂ ਭਰਪੂਰ ਕਰ ਦਿੰਦੇ ਨੇ ਜਿਹੜਾ ਸਮੁੰਦਰ ਦੇ ਵਿੱਚੋਂ ਪਾਣੀ ਮੁੱਕ ਗਿਆ ਹੈ ਪਾਣੀ ਬਿਲਕੁਲ ਨਹੀਂ ਰਿਹਾ
ਜੇ ਕਿਤੇ ਉਹ ਵੀ ਗੁਰੂ ਰਾਮਦਾਸ ਜੀ ਦੇ ਨਾਲ ਜੁੜ ਜੇ ਤੇ ਉਹ ਵੀ ਪਾਣੀ ਦੇ ਨਾਲ ਦੁਬਾਰਾ ਭਰ ਸਕਦਾ ਹੈ। ਅੰਦਰੋਂ ਰੱਬੀ ਗੁਣ ਸਾਡੇ ਅੰਦਰੋਂ ਹਜੇ ਜੇ ਖਤਮ ਹੋ ਰਹੇ ਨੇ, ਕਹਿ ਲਈਏ ਬਈ ਚੰਗੇ ਗੁਣਾਂ ਦਾ ਸੋਕਾ ਹੀ ਪੈ ਗਿਆ ਹੈ। ਕਿਤੇ ਦਇਆ, ਕਿਤੇ ਧਰਮ, ਕਿਤੇ ਪ੍ਰੇਮ, ਕਿਤੇ ਸ਼ਰਧਾ, ਕਿਤੇ ਸਮਦ੍ਰਿਸ਼ਟੀ ਵਿਖਦੀ ਨਹੀਂ ਪਈ। ਤੇ ਗੁਰੂ ਰਾਮਦਾਸ ਸਾਹਿਬ ਜੀ ਦੀ ਬਾਣੀ ਪੜ੍ਹੀਏ, ਗੁਰੂਆਂ ਦੀ ਬਾਣੀ ਪੜ੍ਹੀਏ ਤੇ ਜੋ ਉਹ ਕਹਿੰਦੇ ਨੇ ਉਹਦਾ ਪ੍ਰੈਕਟੀਕਲ ਵੀ ਜ਼ਰੂਰੀ ਹੈ ਜੀ। ਦਰਿੱਦਰ ਨਾਲ ਕੰਮ ਨਹੀਂ ਚੱਲਣਾ, ਤੇ ਜੇ ਅਸੀਂ ਉਹਨੂੰ ਸਮਝ ਸਕੀਏ, ਉਹਦੇ ਉੱਪਰ ਅਸੀਂ ਵਰਕ ਕਰ ਸਕੀਏ, ਮਿਹਨਤ ਕਰ ਸਕੀਏ, ਤੇ ਇਟ ਇਜ਼ ਐਕਚੁਅਲੀ ਪੋਸੀਬਲ। ਜਿਵੇਂ ਭੱਟ ਜੀ ਕਹਿ ਰਹੇ ਨੇ ਕਿ ਖਾਲੀ ਜਿਹੜੇ ਨੇ ਸਮੁੰਦਰ ਹੋ ਚੁੱਕੇ ਨੇ, ਉਹ ਦੁਬਾਰਾ ਸਮੁੰਦਰ ਨਾਲ ਭਰ ਸਕਦੇ ਨੇ, ਗੁਰੂ ਐਸੀ ਕਿਰਪਾ ਕਰਨਗੇ। ਤੇ ਗੁਰੂ ਸਾਹਿਬ ਕਿਰਪਾ ਕਰਨ। ਗੁਰੂ ਰਾਮਦਾਸ ਜੀ ਦਾ ਪੁਰਬ ਅਸੀਂ ਮਨਾ ਰਹੇ ਹਾਂ, ਉਹਨਾਂ ਦੇ ਸੰਬੰਧ ਦੇ ਵਿੱਚ ਆਪਾਂ ਲੜੀਵਾਰ ਉਹਨਾਂ ਦੇ ਸਵਈਆਂ ਦੇ ਵਿਚਾਰ ਕਰਾਂਗੇ। ਗੁਰੂ ਸਾਹਿਬ ਕਿਰਪਾ ਕਰਨ, ਜਿੰਨੀ ਕੁ ਸਮਝ ਦੇਣਗੇ। ਸਵਈਏ ਦੀ ਡੂੰਘਾਈ ਬਹੁਤ ਜ਼ਿਆਦਾ ਹੈ, ਸਮਝ ਬੜੀ ਥੋੜੀ ਹੈ ਆਪਣੇ ਕੋਲ, ਜਿੰਨੀ ਕੁ ਗੁਰੂ ਸਾਹਿਬ ਦਿੰਦੇ ਨੇ। ਤਾਂ ਆਪ ਸੰਗਤਾਂ ਦੇ ਆਸ਼ੀਰਵਾਦ ਦੇ ਨਾਲ ਆਪਾਂ ਸਮਝਣ ਦੀ ਸਾਰੇ ਮਿਲ ਕੇ ਕੋਸ਼ਿਸ਼ ਕਰ ਰਹੇ ਹਾਂ। ਤਾਂ ਗੁਰੂ ਸਾਹਿਬ ਭਲੀ ਕਰਨ ਸਾਡੇ ਸਾਰਿਆਂ ਦੇ ਅੰਦਰ। ਉਹ ਜਿਹੜੇ ਗੁਣ ਰੱਬ ਦੇ ਸੁੱਕ ਗਏ ਨੇ ਨਾ, ਜਿਹੜਾ ਕਾਲ ਪੈ ਕੇ ਹੈ ਨਾ, ਜਿਹੜੀ ਦਇਆ, ਜਿਹੜਾ ਇਹ ਧਰਮ, ਜਿਹੜਾ ਇਹ ਪਿਆਰ, ਜਿਹੜੀ ਸਮਦ੍ਰਿਸ਼ਟੀ, ਜਿਹੜੀ ਇਹ ਸ਼ਰਧਾ, ਜਿਹੜੀ ਇਹ ਸੇਵਾ, ਇਹਦੇ ਜੇ ਕਿਤੇ ਕਾਲ ਪੈ ਗਿਆ ਤੇ ਅਸੀਂ ਗੁਰੂ ਨਾਲ ਜੁੜੀਏ ਤੇ ਹਰੇ ਭਰੇ ਹੋ ਜਾਈਏ, ਦੁਬਾਰਾ ਇਹ ਸਮੁੰਦਰ ਗੁਣਾਂ ਨਾਲ ਭਰ ਜਾਵੇ। ਗੁਰੂ ਸਾਹਿਬ ਭਲੀ ਕਰਨ ਜੀ। ਹੁਣ ਨਾਓ ਆਈ ਰਿਕੁਐਸਟ ਯੂ ਆਲ, ਆਈ ਐਮ ਸ਼ੋਰ ਰੋਜ਼ ਦੇ ਤੁਸੀਂ ਸਤਸੰਗੀ ਹੋ ਜੀ, ਤੁਹਾਨੂੰ ਜ਼ਰੂਰ ਗੁਰੂ ਸਾਹਿਬ ਨੇ ਕੁਛ ਥਾਟ ਦਿੱਤੇ ਨੇ, ਤੇ ਡੋਂਟ ਕੀਪ ਇਟ ਵਿਦ ਯੋਰ ਸੈਲਫ, ਤੇ ਗੁਣ ਜਿਹੜਾ ਹੈ, ਵਿਚਾਰ ਜਿਹੜਾ ਹੈ, ਉਹ ਜ਼ਰੂਰ ਵੰਡਣਾ ਚਾਹੀਦਾ ਹੈ। ਤੋ ਰਿਕੁਐਸਟ ਯੂ ਆਲ, ਜਿਸ ਨੂੰ ਵੀ ਕੋਈ ਥਾਟ ਆਇਆ ਹੈ ਤਾਂ ਪਲੀਜ਼ ਸਾਡੇ ਸਾਰੇ ਨਾਲ ਸ਼ੇਅਰ ਕਰੋ ਜੀ। ਬਾਕੀ ਭੁੱਲ ਚੁੱਕ ਦੀ ਖਿਮਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਹਾਂਜੀ ਪ੍ਰਦੀਪ ਜੀ, ਯੂ ਆਰ ਅਨਮਿਊਟਿਡ। ਹਾਂਜੀ ਸੁਰਿੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਅੱਜ ਦੇ ਗੁਰੂ ਰਾਮਦਾਸ ਜੀ ਦੇ ਸਵਈਏ ਜਿਹੜੇ ਇਹਨਾਂ ਦੇ ਬਾਰੇ ਸੀ, ਬਹੁਤ ਹੀ ਵਧੀਆ ਤੁਸੀਂ ਬਹੁਤ ਹੀ ਸੌਖਾ ਕਰ ਦਿੰਦੇ ਆ। ਜਿਵੇਂ ਪਹਿਲਾਂ ਪੜ੍ਹੋ ਬਹੁਤ ਔਖੇ ਲੱਗਦੇ ਆ, ਜਿਵੇਂ ਪਹਿਲਾਂ ਆਪਾਂ ਸ਼ੁਰੂ ਹੋਏ, ਇੱਕ ਮਨ ਪੁਰਖ ਨਿਰੰਜਨ ਧਿਆਵੋ ਗੁਰ ਪ੍ਰਸਾਦ, ਹਰ ਗੁਣ ਸਦ ਗਾਵੋ, ਗੁਣ ਗਾਵਤ ਮਨ ਹੋਏ ਵਿਕਾਸਾ, ਸਤਿਗੁਰ ਪੂਰ ਜਨੋ ਕੀ ਆਸਾ, ਹੈ ਨਾ। ਫਿਰ ਉਹ ਕਹਿੰਦੇ ਸੀ ਵੀ ਜਿਵੇਂ ਵੀ ਇੱਕ ਮਨ ਹੋ ਕੇ ਵੀ ਗੁਰੂ ਨੂੰ ਧਿਆਉਂਦੇ ਸੀ ਉਹ, ਤੇ ਅਸੀਂ ਤਾਂ ਸੱਚੀ ਗੱਲ ਕਿਵੇਂ ਤੁਸੀਂ ਕਿਹਾ ਵੀ ਆਪਾਂ ਇੱਕ ਅਵਤਾਰ ਤੋਂ ਸ਼ੁਰੂ ਹੋ ਜਾਂਦੇ ਹਾਂ, ਫਿਰ ਜਦੋਂ ਖਤਮ ਹੋਣ ਜਾਂਦਾ ਫਿਰ ਉੱਚੀ ਉੱਚੀ ਬੋਲਣ ਲੱਗ ਜਾਂਦਾ ਵੀ ਹਾਂ ਹੋ ਗਿਆ ਪਾਠ, ਵੀ ਅਸੀਂ ਵੀ ਕੋਸ਼ਿਸ਼ ਕਰੀਏ ਅਸੀਂ ਉਹਨਾਂ ਦੇ ਨਾਲ ਗੁਰੂ ਦੇ ਸ਼ਬਦ ਦੇ ਨਾਲ ਬਾਣੀ ਨਾਲ ਜੀਵੀਏ, ਤੇ ਵੀ ਫੇਰ ਹੀ ਉਹਨਾਂ ਦੇ ਵਿੱਚ ਆਨੰਦ ਆਉਂਦਾ ਸੁਣਨ ਦਾ, ਅਸੀਂ ਵੀ ਹੋਵੇ ਵਾਹਿਗੁਰੂ ਨੂੰ ਕਦੇ ਭੁੱਲੀਏ ਨਾ। ਫਿਰ ਕਹਿੰਦੇ ਸੀ ਗੁਣ ਗਾਵਤ ਮਨ ਹੋਏ ਵਿਕਾਸਾ, ਅੰਦਰੋਂ ਕਹਿੰਦੇ ਵੀ ਖੁਸ਼ੀ ਦਿਖਾਈ ਦਿੰਦੀ ਆ, ਉਹ ਖੁਸ਼ੀ ਆਪਾਂ ਕਈ ਵਾਰੀ ਅੰਦਰੋਂ ਦੁਖੀ ਹੁੰਦੇ ਹਾਂ, ਉਹ ਭਾਵੇਂ ਕਿੰਨੀ ਵੀ ਕੋਸ਼ਿਸ਼ ਕਰੀਏ ਆਪਾਂ ਉੱਤੋਂ ਚਿਹਰੇ ਤੇ ਸਮਾਈਲ ਲਿਆਉਣ ਦੀ, ਪਰ ਅੰਦਰੋਂ ਫਿਰ ਆਪਣੇ ਅੰਦਰ ਖੁਸ਼ੀ ਚਿਹਰੇ ਤੇ ਆ ਹੀ ਨੀ ਸਕਦੀ, ਉਹ ਫਿਰ ਆਪੇ ਪਤਾ ਲੱਗ ਜਾਂਦਾ ਨਾ ਬਾਡੀ ਲੈਂਗੁਏਜ ਰਾਹੀਂ। ਤੇ ਫਿਰ ਉਹ ਜਿਵੇਂ ਗੁਰੂ ਜੀ ਨੇ ਵਿਚਾਰੇ ਵੀ ਅੰਦਰੋਂ ਗਰੀਬ ਸੀ, ਸਾਨੂੰ ਵੀ ਅੰਦਰੋਂ ਗਰੀਬ ਰਹਿਣਾ ਚਾਹੀਦਾ ਹਨਾ, ਵੀ ਉਹਨਾਂ ਨੇ ਵਿਚਾਰਿਆਂ ਨੇ ਕਿੰਨਾ ਕੀਤਾ, ਵੀ ਗਰੀਬ ਨੂੰ ਕੋਈ ਪੁੱਛਦਾ ਨੀ ਹਨਾ, ਤੇ ਵਿਚਾਰਿਆਂ ਨੇ ਵੀ ਕਿੰਨੀ ਉਹਨਾਂ ਨੂੰ ਹੁਣ ਯਾਦ ਆਪਾਂ ਉਹਨੂੰ ਅੱਜ ਤਾਂ ਹੀ ਕਰਦੇ ਹਾਂ ਨਾ, ਕਿਵੇਂ ਕਿ ਬਈ ਉਹਨਾਂ ਨੇ ਕਿੰਨੇ ਉਹਨਾਂ ਨੂੰ ਗੁਰੂ ਦੇ ਨਾਲ ਜੁੜੇ ਹੋਏ ਸੀ, ਪਰਮਾਤਮਾ ਦੇ ਵਿੱਚ ਲੀਨ ਸੀਗੇ ਉਹ, ਤੇ ਜਿੱਥੇ ਉਹ ਕਹਿੰਦੇ ਸੀ ਵੀ ਆਪ ਵਿਚਾਰੇ ਇੱਕ ਵਕਤ ਦੀ ਰੋਟੀ ਨੂੰ ਤਰਸਦੇ ਸੀ, ਹੁਣ ਉੱਥੇ ਲੱਖਾਂ ਕਰੋੜਾਂ ਦੁਨੀਆਂ ਜਾ ਕੇ ਲੰਗਰ ਛਕਦੀ ਆ। ਤੇ ਫਿਰ ਉਸਨੂੰ ਉਹਨਾਂ ਨੂੰ ਅਸੀਂ ਯਾਦ ਕਰਦੇ, ਜਿਵੇਂ ਹੁਣ ਤੁਸੀਂ ਇੱਕ ਸਟੋਰੀ ਦਿੰਦੇ ਸੁਣਾਉਂਦੇ ਸੀ ਵੀ ਬਗਲੇ ਤੇ ਹਨਾ, ਉਹ ਕਹਿੰਦੇ ਵੀ ਹੰਸ ਦੀ ਤੇ ਵਗਦੀ ਮੈਂ ਜਾਣਿਆ, ਬੜ ਹੰਸ ਹੈ ਤਾਂ ਮੈਂ ਕੀ ਆ ਸੰਗ, ਵੀ ਉਹ ਆਪਾਂ ਕਈ ਵਾਰੀ ਕਿਸੇ ਦੇ ਆਪਾਂ ਕਿਸੇ ਨੂੰ ਕਾਪੀ ਕਰਨ ਲੱਗ ਜਾਂਦੇ ਹਾਂ। ਤੇ ਇਨਸਾਨ ਦਾ ਵੀ ਅੱਜ ਕੱਲ ਉਹੀ ਹੋ ਗਿਆ ਨਾ, ਆਪਾਂ ਸੋਚਦੇ ਹਾਂ ਵੀ ਉਹ ਇਉਂ ਕਰ ਰਿਹਾ ਮੈਂ ਵੀ ਇਉਂ ਕਰ ਲਾਂ ਵੀ ਜ਼ਿੰਦਗੀ ਦੇ ਵਿੱਚ, ਪਰ ਇਨਸਾਨ ਇਹ ਭੁੱਲ ਜਾਂਦਾ ਵੀ ਜਿਹਦੇ ਜਿਹੜੀ ਆਪਣੀ ਜ਼ਿੰਦਗੀ ਦੇ ਲਾਈਫ ਦੇ ਵਿੱਚ ਜਿਹੜਾ ਆਪਣਾ ਇਮਤਿਹਾਨ ਆ, ਉਹ ਜਿਹੜਾ ਆਪਣਾ ਕੁਐਸਚਨ ਪੇਪਰ ਆ, ਹਰ ਇੱਕ ਦੇ ਅਲੱਗ ਅਲੱਗ ਹੁੰਦੇ ਆ, ਆਪਾਂ ਇੱਕ ਦੂਸਰੇ ਦੀ ਨਕਲ ਕਰਾਂਗੇ ਤੇ ਆਪੇ ਫੇਲ ਹੋਵਾਂਗੇ ਜ਼ਿੰਦਗੀ ਦੇ ਵਿੱਚੋਂ। ਤੇ ਵੀ ਉਹ ਸਾਨੂੰ ਬਈ ਜਿਵੇਂ ਬੜ ਹੰਸ ਦੀ ਹੋਕ ਤੋਂ ਸੁਣ ਲਿਆ, ਤੇ ਉਹ ਤਾਂ ਮੈਨੂੰ ਸਟੋਰੀ ਯਾਦ ਆ ਗਈ ਵੀ ਆਪਾਂ ਹਰ ਇੱਕ ਦੀ ਜ਼ਿੰਦਗੀ ਦੇ ਇਮਤਿਹਾਨ ਅਲੱਗ ਅਲੱਗ ਹੁੰਦੇ ਆ, ਵੀ ਆਪਣੀ ਜ਼ਿੰਦਗੀ ਆਪਦੇ ਤਰੀਕੇ ਨਾਲ ਹੀ ਜਿਉਂਦੇ ਰਹੋ, ਬਈ ਕਿਸੇ ਦੀ ਕਾਪੀ ਨਾ ਕਰੋ, ਕਾਪੀ ਕਿਸੇ ਦੀ ਕਰਕੇ ਫਿਰ ਆਪਾਂ ਨੂੰ ਆਪ ਹੀ ਘਾਟਾ ਪੈਂਦਾ, ਆਪਾਂ ਫਿਰ ਉਹ ਜ਼ਿੰਦਗੀ ਜਿਉ ਫੇਲ ਹੋ ਜਾਂਦੇ ਆ, ਵੀ ਉਹਦੇ ਚ ਕਦੇ ਆਪਾਂ ਸਫਲ ਨਹੀਂ ਹੋ ਸਕਦੇ। ਤੇ ਸਾਨੂੰ ਗੁਰੂ ਦੀ ਬਾਣੀ ਦੇ ਵਿੱਚ ਸਭ ਕੁਝ ਸਿੱਖਣ ਨੂੰ ਮਿਲਦਾ, ਪਰ ਅਸੀਂ ਸਿੱਖਦੇ ਨਹੀਂ ਨਾ, ਜਿਵੇਂ ਆਪਾਂ ਕਹਿੰਦੇ ਆਪਣੇ ਵਿੱਚ ਅਹਿਮੇ ਆ ਜਾਂਦੀ ਆ, ਹੰਕਾਰ ਆ ਜਾਂਦਾ,
ਉਹ ਕਹਿੰਦੇ ਅਹੁਮੇ ਵਿੱਚ ਗਾਵੇ ਗਿਰਥਾ ਜਾਏ, ਤੇ ਫਿਰ ਉਹ ਜਦੋਂ ਆਪਾਂ ਗਾਉਂਦੇ ਵੀ ਹਾਂ ਅਹੁਮੇ ਦੇ ਵਿੱਚ ਆ ਜਾਂਦੇ ਫਿਰ ਸਾਰਾ ਗਿਰਥਾ ਹੀ ਜਾਂਦਾ, ਕਿਉਂਕਿ ਆਪਣੀ ਕਿਰਤ ਕੀਤੀ ਕੋਈ ਕੋਈ ਕੰਮ ਨਹੀਂ ਆਉਂਦੀ। ਤੇ ਉਸ ਵਾਹਿਗੁਰੂ ਨੇ ਜਿਵੇਂ ਸਾਨੂੰ ਕਿੰਨੇ ਸੋਹਣੇ, ਤੁਸੀਂ ਜਦੋਂ ਸਤਵਿੰਦਰ ਜੀ ਤੁਸੀਂ ਸੁਣਾਉਂ ਸਮਝਾਉਂਦੇ ਹੋ ਨਾ, ਜਦ ਤੁਸੀਂ ਤੁੱਕ ਪੜ੍ਹਦੇ ਹੋ ਤੁਸੀਂ ਤੁੱਕ ਦੇ ਵਿੱਚ ਹੀ ਡੁੱਬ ਜਾਂਦੇ ਹੋ, ਬਹੁਤ ਵਧੀਆ ਲੱਗਦਾ ਤੇ ਸੁਣਨ ਨੂੰ ਵੀ ਬਹੁਤ, ਕਹਿੰਦੇ ਹੁੰਦੇ ਆ ਵੀ ਮਨ ਇੱਕਦਮ ਉਦੋਂ ਤਾਂ ਅਸੀਂ ਜੁੜ ਜਾਂਦੇ ਹਾਂ, ਫਿਰ ਭਾਵੇਂ ਅਸੀਂ ਫਿਰ ਭੁੱਲ ਜਾਂਦੇ ਹਾਂ, ਤੇ ਉਹ ਵਾਹਿਗੁਰੂ ਦੀ ਬਾਣੀ ਨੂੰ ਅਕਾਲ ਪੁਰਖ ਨੂੰ ਤੇ ਅਸੀਂ ਯਾਦ ਰੱਖੀਏ। ਤੇ ਬਸ ਉਹ ਕਹਿੰਦੇ ਹੁੰਦੇ ਆ ਵੀ ਕਿਸੇ ਦੀ ਕਾਪੀ ਨਾ ਕਰੀਏ, ਪਰਮਾਤਮਾ ਨੂੰ ਯਾਦ ਕਰੀਏ, ਆਪਦੇ ਵਿੱਚੋਂ ਹੰਕਾਰ ਈਗੂ ਉਹ ਸਾਰੀ ਖਤਮ ਕਰੀਏ। ਜੇ ਅਸੀਂ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਕਿਸੇ ਦਾ ਮਾੜਾ ਵੀ ਨਾ ਕਰੀਏ। ਤੇ ਸਾਨੂੰ ਇਹ ਸਵਾਈਆਂ ਦੇ ਵਿੱਚ ਭੱਟ ਸਾਹਿਬ ਉਹਨਾਂ ਨੇ ਗੁਰੂ ਰਾਮਦਾਸ ਜੀ ਬਾਰੇ ਕਿੰਨਾ ਸੋਹਣਾ ਦੱਸਿਆ, ਤੇ ਤੁਸੀਂ ਸਾਨੂੰ ਬਹੁਤ ਹੀ ਚੰਗੀ ਤਰ੍ਹਾਂ ਸਮਝਾਇਆ। ਥੈਂਕ ਯੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਵੈਰੀ ਮਚ ਪ੍ਰਦੀਪ ਜੀ, ਤੁਸੀਂ ਹਮੇਸ਼ਾ ਬਹੁਤ ਵਧੀਆ ਬੋਲਦੇ ਹੋ ਜੀ, ਬੜਾ ਵਧੀਆ ਲੱਗਦਾ ਤੁਹਾਨੂੰ ਸੁਣ ਕੇ ਜੀ, ਔਰ ਸਾਰੀ ਸੰਗਤ ਦਾ ਆਸ਼ੀਰਵਾਦ ਹੈ ਜੀ। ਆਪਾਂ ਸਾਰੇ ਮਿਲ ਕੇ ਕੋਸ਼ਿਸ਼ ਕਰ ਰਹੇ ਹਾਂ ਵੀ ਕਿਤੇ ਬਾਣੀ ਦੀ ਕੁਛ ਸਾਨੂੰ ਸਮਝ ਆ ਜਾਏ, ਕੁਛ ਤਰੀਕੇ ਨਾਲ ਅਸੀਂ ਚੱਲ ਸਕੀਏ ਜੀ। ਸੋ ਥੈਂਕ ਯੂ ਵੈਰੀ ਮਚ ਪ੍ਰਦੀਪ ਜੀ। ਹਾਂਜੀ, ਐਨੀ ਅਦਰ ਸੰਗਤ ਮੈਂਬਰ ਹੂ ਵੁਡ ਲਾਈਕ ਟੂ ਸ਼ੇਅਰ, ਪਲੀਜ਼ ਡੋਂਟ ਬੀ ਸ਼ਾਈ, ਆਈ ਰਿਕੁਐਸਟ ਯੂ ਆਲ। ਤੇ ਕਿਸੇ ਨੂੰ ਵੀ ਕੋਈ ਥੋਟ ਆ ਰਿਹਾ ਹੈ ਤਾਂ ਪਲੀਜ਼ ਸ਼ੇਅਰ ਕਰੋ ਸਾਡੇ ਨਾਲ, ਸਾਰਿਆਂ ਨਾਲ। ਹਾਂਜੀ ਹਾਂਜੀ, ਹਰਮਿੰਦਰ ਜੀ, ਵੁਡ ਯੂ ਲਾਈਕ ਟੂ ਐਡ ਸਮਥਿੰਗ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਐਵਰੀਬਡੀ। ਆਈ ਫਾਊਂਡ ਦ ਲੈਸਨ ਵੈਰੀ ਡੀਪ ਇਨ ਦ ਸੈਂਸ ਦੈਟ ਬਾਬਾ ਨੇ ਬੜੀ ਈਜ਼ੀਲੀ ਸਾਰਾ ਕੁਝ ਲਿਖਿਆ ਹੋਇਆ ਪਹਿਲਾਂ ਵੀ, ਸਿਰਫ ਦੋ ਚੀਜ਼ਾਂ ਨੇ। ਫਸਟ ਟੂ ਸੈਂਟੈਂਸਿਸ ਟੈਲਸ ਯੂ ਵੀ ਇੱਕ ਮਨ ਕਰਕੇ ਬਾਬੇ ਨੂੰ ਧਿਆਵੋ, ਇਹਦਾ ਮਤਲਬ ਹੈ ਵੀ ਹੈਵ ਟੂ ਪ੍ਰੈਕਟਿਸ ਵਟ ਹੀ ਇਜ਼ ਸੇਇੰਗ ਨਾ। ਇੱਕ ਤਾਂ ਪਹਿਲਾਂ ਪੜ੍ਹ ਕੇ ਦੇਖੋ ਬਾਬਾ ਜੀ ਨੇ ਕੀ ਕਿਹਾ, ਦੂਸਰੀ ਗੱਲ ਧਿਆਉਣਾ ਇਹ ਹੁੰਦਾ ਵੀ ਆਲਸੋ ਟੂ ਡੂ ਵਟ ਹੀ ਸੇਜ਼, ਹੈ ਨਾ। ਐਂਡ ਦੈਨ ਦ ਸੈਕੰਡ ਵਨ ਇਜ਼ ਬਾਈ ਗੁਰੂਜ਼ ਗ੍ਰੇਸ, ਇਹ ਤੁਹਾਡੇ ਕੋਲ ਵੀ ਨਹੀਂ, ਯੂ ਹੈਵ ਟੂ ਆਲਵੇਜ਼ ਹੈਵ ਹਿਸ ਗ੍ਰੇਸ ਵਿਦ ਹਿਮ, ਐਂਡ ਦੈਟ ਆਲਸੋ ਕੀਪਸ ਅਸ ਇਨ ਕੰਟਰੋਲ, ਈਗੋ ਨਾ ਆਏ, ਐਂਡ ਇਟ ਗਿਵਸ ਅਸ ਵੀ ਸਹਿਜ ਹੀ ਸਹਿਜ ਹੀ ਆਪਾਂ ਇੰਪਰੂਵ ਕਰੀ ਜਾਈਏ। ਐਂਡ ਦੈਨ ਹੀ ਸੇਜ਼ ਵੀ ਕਿੰਨੇ ਬਿਊਟੀਫੁਲ ਪ੍ਰੋਮਿਸਿਸ ਵੀ ਆ, ਤੁਸੀਂ ਕਰੋਂਗੇ ਵੀ ਜੇ ਤੁਸੀਂ ਇੱਦਾਂ ਮੈਡੀਟੇਟ ਕਰੋਂਗੇ ਬਾਬੇ ਤੇ, ਦੈਨ ਤੁਹਾਨੂੰ ਕਿੰਨਾ ਆਨੰਦ ਆਏਗਾ, ਤੁਹਾਡੇ ਸਾਰੀਆਂ ਇੱਛਾ ਕਿਵੇਂ ਪੂਰੀਆਂ ਹੁੰਦੀਆਂ ਨੇਗੀਆਂ, ਤੁਹਾਡੀ ਮਤਲਬ ਦਰਜਾ ਕਿੰਨੀ ਉੱਤੇ ਚਲੀ ਜਾਂਦੀ ਹੈ ਬਾਬੇ ਦੀ ਨਜ਼ਰ ਦੇ ਵਿੱਚ, ਦੁਨੀਆਂ ਦੀ ਨਜ਼ਰ ਵਿੱਚ, ਇਨ ਅ ਡਿਫਰੈਂਟ ਵੇ ਦੈਨ ਵਟ ਵੀ ਯੂਜਲੀ ਸੀ, ਹੈ ਨਾ। ਐਂਡ ਦੈਨ ਬਈ ਆਪਾਂ ਈਵਨ ਪੋਵਰਟੀ ਤੋਂ ਨਿਕਲ ਜਾਂਦੇ ਹਾਂ, ਆਈ ਥਿੰਕ ਦਿਸ ਪੋਵਰਟੀ ਇਜ਼ ਨੋਟ ਲਿਟਰਲ, ਬਟ ਜਿਹੜੇ ਐਵਰੀਥਿੰਗ ਦੇ ਜਿਹੜੇ ਵਿਕਾਸ ਸਾਨੂੰ ਯੂ ਨੋ ਸਾਨੂੰ ਏਦਾਂ ਛੋੜ ਦਿੰਦੇ ਨੇਗੇ, ਆਈ ਮੀਨ ਵਿਕਾਸ ਸਾਨੂੰ ਮਤਲਬ ਸਾਨੂੰ ਇੰਨਾ ਕਮਜ਼ੋਰ ਕਰ ਦਿੰਦੇ ਗੇ, ਕਿਸੇ ਪਾਸੇ ਛੋੜਦੇ ਨਹੀਂ, ਹੈ ਨਾ। ਫਿਰ ਉਹਦੇ ਨਾਲ ਅਸੀਂ ਦੈਟ ਪੋਵਰਟੀ ਮਾਈਟ ਗੋ ਅਵੇ, ਮੇ ਬੀ ਦੇ ਅਦਰ ਮੀਨਿੰਗਸ ਆਫ ਪੋਵਰਟੀ, ਹਲੇ ਹਲੇ ਮੈਨੂੰ ਆਹੀ ਆ ਰਿਹਾ ਮਨ ਚ, ਯੂ ਨੋ ਦੈਟ ਆਈ ਐਮ ਗੈਟਿੰਗ ਦੈਟ ਮੀਨਿੰਗ ਆਫ ਪੋਵਰਟੀ। ਐਂਡ ਹੀ ਦੈਨ ਹੀ ਗੋਜ਼ ਬੈਕ ਟੂ ਗੁਰੂ ਰਾਮਦਾਸ ਜੀ ਤੇ ਕਹਿੰਦੇ ਨੇ ਕਿ ਦੇਖੋ ਧੰਨ ਇਹ ਗੁਰੂ ਰਾਮਦਾਸ ਜੀ, ਆਈ ਯੂ ਨੋ ਦੈਟ ਇਨਕੰਪਸਿਸ ਆਲ ਦੀਸ ਕੁਆਲਿਟੀਜ਼। ਵੀ ਇਹਨਾਂ ਨਾਲ ਦੇਖੋ ਕਿ ਇਹਨਾਂ ਨੇ ਧਿਆਇਆ, ਇਹਨਾਂ ਨੇ ਰੱਬ ਨੂੰ ਧਿਆਇਆ, ਬਾਬਾ ਜੀ ਦੀ ਕਿਰਪਾ ਹੋਈ, ਆਹ ਕੁਛ ਦੇਖੋ ਇਹਨਾਂ ਦੇ ਲਾਈਫ ਦੇ ਵਿੱਚ ਹੋਇਆ, ਯੂ ਨੋ। ਐਂਡ ਹੀ ਰਿਮਾਈਂਡਸ ਅਸ ਇਨ ਦੈਟ ਵੇ, ਬਸ ਇੰਨਾ ਕੀ ਪੱਲੇ ਪਿਆ ਹਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਜੀ ਇੰਨਾ ਕੀ ਕਹਿ ਲਓ ਕਿ ਕਹਿੰਦਾ ਕਿਨਕਾ ਇੱਕ ਜਿਸ ਚੀਜ਼ ਬਸਾਵਾ, ਤਾਂ ਇੱਕ ਕਿਨਕਾ ਹੀ ਪੈ ਜਾਏ ਤੇ ਜੀਵਨ ਸਵਰ ਸਕਦਾ ਜੀ। ਫਿਰ ਤੇ ਉਸ ਹਿਸਾਬ ਨਾਲ ਕਾਫੀ ਕਿਣਕੇ ਨੇ, ਗੁਰੂ ਸਾਹਿਬ ਕਿਰਪਾ ਕਰਨ ਸਾਡੇ ਸਾਰਿਆਂ ਤੇ, ਕਿ ਕਿਤੇ ਜੋ ਆਪਾਂ ਵਿਚਾਰ ਕਰ ਰਹੇ ਹਾਂ, ਜੋ ਸਮਝ ਪਾ ਰਹੇ ਹਾਂ ਜਾਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਤੇ ਉਹ ਪ੍ਰੈਕਟੀਕਲੀ ਸਾਡੇ ਜੀਵਨ ਚ ਹੋ ਜਾਏ। ਥੈਂਕ ਯੂ ਵੈਰੀ ਮਚ ਫੋਰ ਯੋਰ ਕੰਟਰੀਬਿਊਸ਼ਨ ਹਰਮਿੰਦਰ ਜੀ। ਹਾਂਜੀ, ਐਨੀ ਅਦਰ ਸੰਗਤ ਮੈਂਬਰ ਹੂ ਵਾਂਟਸ ਟੂ ਸ਼ੇਅਰ ਸਮਥਿੰਗ, ਐਨੀ ਐਕਸਪੀਰੀਅੰਸ, ਐਨੀ ਫੀਡਬੈਕ, ਐਨੀ ਸਜੈਸ਼ਨ? ਹਾਂਜੀ, ਕੋਈ ਹੋਰ ਸੰਗਤ ਮੈਂਬਰ, ਕੋਈ ਵਿਚਾਰ ਜੀ? ਓਕੇ, ਸੋ ਰਿਕੁਐਸਟ ਯੂ ਆਲ ਕਿ ਤੁਸੀਂ ਸਾਰੇ ਆਪਣੇ ਆਪ ਨੂੰ ਅਨਮਿਊਟ ਕਰ ਲਓ ਜੀ, ਔਰ ਜਿਹੜਾ ਹੈ ਆਪਾਂ ਸਾਰੇ ਸਾਂਝੇ ਰੂਪ ਦੇ ਵਿੱਚ ਦਸਮ ਪਾਤਸ਼ਾਹ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ ਜੀ। ਆਈ ਐਮ ਗਿਵਿੰਗ ਦ ਆਪਸ਼ਨ, ਯੂ ਆਲ ਕੈਨ ਅਨਮਿਊਟ ਯੋਰ ਸੈਲਵਸ। ਸੋ ਆਓ ਆਪਾਂ ਸਾਂਝੇ ਰੂਪ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਸਾਰੀ ਸੰਗਤ ਪਿਆਰ ਨਾਲ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਥੈਂਕ ਯੂ ਐਵਰੀਵਨ ਜੀ, ਥੈਂਕ ਯੂ ਫਾਰ ਲਵਲੀ।